दर्योधन द्रौपदी करे जवाब खड़ो आए दुष्टा तू असाना छी कसर ना पापिया तयासी ओदे शीन करदे मेरे दिल विच ते मचाई अग्नि वे मचाई अग्नि तेरे मूरे सुन ती नदी वगनी हां जी नदी वगनी मुख तैन सारा दे मलीन कर दे मुख तैन सारा दे मलीन कर दे पापिया तयासी ओदे शीन कर दे पापिया तयासी ओदे शीन कर दे मेरे उत्ते दिंदा सी हुक्म करना सीस मैं तुम्हारे दा बना लू परला पापिया तयासी ओदे शीन कर दे पापिया तयासी ओदे शीन कर दे सुनी तू दुशासना लगा के कान वे ओ लगा के कान वे तेरे रत नाल करूं इशनान वे करूं इशनान वे ओ लाग ते रुदर जादो लीन कर दे ओ लाग ते रुदर जादो लीन करते ओ पापिया तयासी ओदे शीन करते पापिया तयासी ओदे शीन करते ओ छड़ते आ केस खुले चटका के ते हां जी चटका के ते ओदे नाउ कैम दी सुगंध पाके ते ओ सुगंध पाके ते ओ महा तुसी ओदे बालहीन करते पापिया तयासी ओदे शीन करते पापिया तयासी ओदे शीन करदे ओ शास्त्र जे किते फड़दे क्रोध से एने का तो फेर सड़दे क्रोध से एने का तो फेर सड़दे क्रोध से ओ दी नरमाई ने मदीन करदे ओ पापिया तयासी ओदे शीन करदे पापिया तयासी ओदे शीन करदे ओ अकबाल सिंघा फिर महाकाली मैं हां जी महाकाली मैं देती अज सारी सभा नू दिखाली मैं सभा नू दिखाली मैं ओ जी दी पाई पूजा लोक दीन कर दे जी दी पाई पूजा लोक दीन कर दे ओ पापिया तयासी ओदे शीन कर दे पापिया तयासी ओदे शीन कर दे हाय दुर्योधन हमारी प्रतिज्ञा सुना मेरे दिल विच तू मचाई अग्नि तेरे मूरे श्रौणत दी नदी वगनी रुद्र और श्रवण ते लहू दा नाम द्रौपदी ने कहा मेरे दिल विच तैं मचाई अग्नि ओ तेरे मूरे श्रवण दी नदी वगनी तेरे मूरे मैं लहू दियां नदियां ना चला दियां ते मैनू द्रौपदी ने कहणगे शीश मैं तुम्हारे दा बना लूं परड़ा मेरे उत्ते जिंदा सी हुक्म कर ला बस मेरा प्राण यह मैं कि शीश ना नहीं उत्ते करूं तेरे सिर दा परड़ा बनया होया ते दुशासन दी रत दी हुई लस्सी ओदे इशनान करूं छड़ दिते केस खुले चटका के ते ओदे नाउ कैम दी सुगंध पा के ते ला के ते रुद्र जदों लीन कर दे ऐ दुशासन तेरे रत दे नाल जे मेरा जुंडे लवेड़े ओदर मेरा इशनान हो शास्त्र जे कदे फड़दे क्रोध से विचे विच का तो सड़दे क्रोध से ओदी नरमाई ने मदीन कर दे आ धर्म पुत्र दी जिहड़ी नरमाई सी इहने सानू जिहड़े महाबली जोर में इस्त्रियां दी तरह करते अकबाल सिंघा फिर महाकाली मैं देती अज सारी सभा नू दिखाली मैं जी दी पाई पूजा लोक तीन करते एडी डिग्री बिखाई मैनू इस्त्री ना तुसी समझ लो मैं तां महाकाली दुर्गा है थोड़ी सारी सभा नू मैं वेख लिया है सारी सभा दे जो हमारी शरण आउणगे या कोई मंग मंगलू उसे छू मैं दल लगू सारा कुछ सदा जिदी पूजा तीन लोग करते वर्मा विष्णु शंकर जी जिससे पैदा होए मैं ओ हूं अग्नि अग्नि कन्या हूं सिखी से मैं पैदा हुई जो मेरी मां ही अग है लाट है फिर मैं ना साड़ूंगी तुम मैं भी साड़ूंगी इन्नी बात कह के द्रौपदी भी चली गई तो जो पांडू सी वो किले मुझार एक किला होंगे रस्ते में
ਉਹਦੇ ਵਿੱਚ ਦਮ ਲੈਣ ਲੱਗ ਗਏ। ਉਹ ਦੁਰਯੋਧਨ ਕਹਿੰਦਾ ਯਾਰ ਬੁਰੇ ਮੇਰੇ ਨਾ, ਮੈਨੂੰ ਤਾਂ ਤੇਰਾ ਸਿਰ ਵੱਢ ਲਾਂਗੇ, ਐਂ ਕਰ ਲਾਂਗੇ, ਯੋਰਨ ਦਾ ਰਾਜਾ ਕੋਈ ਨਹੀਂ ਪਿਆ ਮੈਨੂੰ। ਅਤੇ ਕੋਲਾਂ ਬਾਸਲਾਂ ਦੇ ਨਾਲ ਹੀ ਉਹ ਬਨਵਾਸ ਨੂੰ ਤੁਰ ਗਏ। ਆਪਣੇ ਤਾਂ ਗੱਲ ਹੀ ਨਹੀਂ ਯਾਦ ਆਈ। ਆਹ ਬਨਵਾਸੀ ਕੱਪੜੇ ਚੱਕੋ, ਜਿਹੜੀਆਂ ਰੰਗੀਆਂ ਹੋਈਆਂ ਲੀਲਾਂ ਪਚੀਹਾਂ। ਉਹ ਦੁਰਯੋਧਨ ਨੇ ਨੌਕਰ ਸੱਦ ਕੇ ਕਹੇ, ਕੌਰਵ ਨਿਰਪ ਨੇ ਉਹ ਸਦਲੇ ਜਿਹੜੇ ਅਨਚਰ ਸੀ, ਜਲਦੀ ਸੇ ਚੱਕੋ ਇਹ ਕੀਰਾਂ ਦੇ ਲਿਬਾਸ ਜੀ, ਪਹਿਲਾਂ ਭੁੱਲ ਗਏ, ਯਾਦ ਆਈ ਨਾ ਸਕੀਮ ਐਸੀ, ਸਰਪਤੀ ਸੇ ਪਹੁੰਚੋ ਜਾ ਕੇ ਪਾਂਡਵਾਂ ਦੇ ਪਾਸ ਜੀ, ਡਰੇ ਹੋ ਨਾ, ਜਾ ਕੇ ਬਾਣਾ ਪਹਿਨ ਲਓ, ਬਨਵਾਸੀਆਂ ਦਾ ਰੋਭ ਸ਼ੋਭ ਨਾਲ ਜਾ ਕੇ ਕਰਿਓ ਬਲਾਸ ਜੀ, ਬਣ ਜਾਓ ਫਕੀਰ, ਇਹ ਲਿਬਾਸ ਪਹਿਨ ਵੀਰ ਚੰਦਾ, ਇਹੋ ਜਿਹਾ ਸੁਣਾਇਓ, ਜਾ ਕੇ ਭੋਗੋ ਬਨਵਾਸ ਜੀ, ਆਹ ਕੱਪੜੇ ਚੱਕ ਲਓ, ਉਹਨਾਂ ਨੂੰ ਇਹ ਕਹੋ ਵੀ ਦੁਰਯੋਧਨ ਦਾ ਹੁਕਮ ਹੈ, ਆਹ ਕੱਪੜੇ ਜਿਹੜੇ ਥੋੜ੍ਹੇ ਲਾਹ ਦਿਓ, ਅਤੇ ਆਹ ਬਨਵਾਸੀ ਕੱਪੜੇ ਉਹਨੇ ਦਿੱਤੇ ਆ, ਵੀ ਐਵੇਂ ਕੀ ਪਤਾ ਲੱਗੂ ਬਨਵਾਸ ਭੋਗਦਿਆਂ ਦਾ, ਲੋਕਾਂ ਨੂੰ ਦਿਸੂ ਵੀ ਆਹ ਜਿਹੜੇ ਰੰਗੇ ਕੱਪੜੇ ਪਾਈ ਫਿਰਦੇ, ਕਿਸੇ ਨੇ ਦੇਸ਼ ਨਿਕਾਲਾ ਦਿੱਤਾ ਇਹਨਾਂ ਨੂੰ, ਇਹ ਪਾਓ। ਉਹ ਨੌਕਰ ਕਹਿੰਦੇ ਜੀ ਸਾਨੂੰ ਹੁਕਮ ਹੈ ਬਾਦਸ਼ਾਹ ਦੁਰਯੋਧਨ ਦਾ, ਆ ਜਿਹੜੀਆਂ ਤੁਹਾਡੇ ਲਮਕਵੀਆਂ ਧੋਤੀਆਂ ਬੱਤੀਆਂ ਉਤਾਰ ਦਿਓ, ਆਹ ਜਿਹੜੇ ਵਸਤਰ ਦੁਰਯੋਧਨ ਦਿੱਤੇ ਆ ਇਹ ਅੰਗੀਕਾਰ ਕਰੋ। ਜਦੋਂ ਇੰਨੀ ਗੱਲ ਆਖੀ, ਭੀਮ ਸੈਨ ਦਾ ਕਾਲਜਾ ਸੜ ਗਿਆ, ਸੌਰਵ ਰਾਜ ਭਾਗ ਵੀ ਕਿਧਰੇ ਰਹਿ ਗਿਆ, ਦ੍ਰੌਪਦੀ ਦੇ ਚੀਰ ਵੀ ਕਿਧਰੇ ਰਹਿ ਗਏ, ਉਹ ਆਹ ਹੁਣ ਕੱਪੜੇ ਸਾਡੇ ਤੇ ਰਹੇ ਵੀ ਨਹੀਂ ਜਰੇ ਗਏ, ਐਸਾ ਮਹਾਂਦੁਸ਼ਟ, ਹੁਣ ਮਗਰ ਇਹ ਨੌਕਰ ਇਕੱਲੇ ਵੀ ਕੱਪੜੇ ਵੀ ਉਹ ਬਦਲ ਗਏ, ਤੁਹਾਡਾ ਬਨਵਾਸ ਹੀ ਤਾਂ ਹੈ, ਤਾਂ ਧਰਮ ਪੁੱਤਰ ਨੂੰ ਆਗਿਆ ਮਿੱਤਰਾ ਮੈਥੋਂ ਨਹੀਂ ਹੁਣ ਰਿਹਾ ਜਾਂਦਾ, ਮੈਨੂੰ ਤਾਂ ਆਗਿਆ ਦੇ ਦੇ, ਉਹ ਜਿਹੜਾ ਦੁਰਯੋਧਨ ਹੈ ਉਹ ਮੈਂ ਚੱਕ ਕੇ ਲੈ ਜੂੰ, ਲੱਤ 'ਤੇ ਲੱਤ ਧਰ ਕੇ ਪਾੜ ਦੂੰ, ਜਿਤਨੇ ਕੌਰਵਾ ਸਾਰੇ ਖਪਾ ਦੂੰ, ਜਿਹੜੇ ਬਾਹਰਲੇ ਜਨੌਰ ਆ ਉਹਨਾਂ ਨੂੰ ਛੇਤਰ ਲਾ ਦੂੰ। ਭੀਮ ਯੱਗ ਕਰ ਦਿੰਦਾ ਸੀ, ਮੀਟ ਦਾ ਯੱਗ ਕਰਦਾ ਸੀ, ਉਹ ਬੰਦੇ ਮਾਰ ਮਾਰ ਕੇ ਸਿੜਨ ਦਾ ਪਏ ਜਨਾਬ ਰਾਸ਼ ਕਰਦੇ, ਅਤੇ ਕਾਸ ਦਾ ਜਿਹੜੇ ਇਹ ਲਿਆਏ ਇਹਨਾਂ ਨੂੰ ਵੀ ਮੈਂ ਵਸਤਰ ਪਹਿਨ ਕੇ ਵਿਖਾ ਦਿਆਂ। ਇੱਕ ਪਵਨ ਪੁੱਤਰ ਜੀ ਗਰਜਨਾ ਕਰਕੇ ਉਹਨਾਂ ਨੂੰ ਅਨਚੁਰੇ ਜਿਹੜੇ ਨੌਕਰਾਂ ਉਹਨਾਂ ਨੂੰ ਬੋਲਦੇ ਆ ਅਤੇ ਉਹ ਕੰਮਦੇ ਆ, ਦੇਖਾਂ ਭਲਾ ਕੈਸੀ ਕਰਨੀ ਅਨਚਰ ਵਸਤਰ ਲੈ ਲਈਏ ਆਏ ਕਿਲੇ ਮਜਾਰ, ਆ ਵਸਤਰ ਤੁਮ ਪਹਿਨ ਲੋ ਅਗਲੇ ਦਿਓ ਅਤਾਰ। ਉਹ ਭੀਮ ਸੈਨ ਕਹਿੰਦਾ ਮੇਰਾ ਦਿਲ ਸੜ ਗਿਆ, ਅੱਗੇ ਨਾਲ ਪ੍ਰਾਤਾ ਜੀ ਕਰੋ ਦੇ ਚੜ ਗਿਆ, ਹੁਣ ਕੱਲ ਦਿੱਤੇ ਨੇ ਲਵਾਸ ਕੀਰਾਂ ਦੇ, ਦੱਸ ਕਿਵੇਂ ਸੋਭਾ ਪਾਉਣਗੇ ਅਮੀਰਾਂ ਦੇ। ਹੋਇਆ ਜੇ ਚਿੱਤ ਖੁਸ਼ ਹੋਇਆ ਨੀਚ ਨਾਲ ਦਾ, ਜ਼ਖਮਾਂ ਦੇ ਉੱਤੇ ਆਨੇ ਮੰਕ ਡਾਲਦਾ। ਓ ਖੁਸ਼ੀਆਂ ਦੇ ਨਾਲ ਮੈਨੂੰ ਦੇ ਦੇ ਆਗਿਆ, ਮੈਨੂੰ ਦੇ ਦੇ ਆਗਿਆ, ਸ਼ੰਕਰ ਦਾ ਬਲ ਬੇਸ਼ਮਾਰ ਜਾਗਿਆ। ਓ ਜਦੋਂ ਇੱਥੋਂ ਤੁਰ ਪਿਆ ਬਿਰਸ਼ ਪੱਟ ਕੇ, ਪਾਦੂ ਥਰ ਥੋਲਾ ਬੰਸੀ ਵਾਲਾ ਰੱਟ ਕੇ, ਹੋਰ ਵਿਖ ਪਾਦੂ ਆਏ ਰਾਜ ਕੌਰਾਂ ਨੂੰ, ਖੇਤਰ ਲਗਾ ਦੂ ਬਾਹਰ ਲਿਆ ਜਨੌਰਾਂ ਨੂੰ। ਓ ਅਰਜਨ ਸਾਵੇ ਠੀਕ ਏ ਸਕੀਮ ਗਏ, ਜਿਹੜੀ ਪ੍ਰਾਤਾ ਤੁਸਾਂ ਕੋ ਸੁਣਾਉਂਦਾ ਭੀਮ ਹੈ। ਓ ਚੱਕ ਲੈ ਹਥਿਆਰ ਗਰਨ ਗਰਨ ਜੀ, ਕਾਸਤ ਕੰਬਣ ਤਰਨ ਤਰਨ ਜੀ। ਓ ਮੇਰੇ ਚਿੱਤ ਵਿੱਚ ਵੀ ਵਰਮ ਰਹਿ ਜੂਗਾ, ਕੌਰਵਾਂ ਨੂੰ ਪਾਰੀਏ ਪਰਮ ਰਹਿ ਜੂਗਾ। ਅਗਵਾਲ ਸਿੰਘਾ ਤੇਰੀ ਦੇਰ ਪ੍ਰਾਤਾ ਜੀ, ਓ ਤੇਰੀ ਦੇਰ ਪ੍ਰਾਤਾ ਜੀ, ਜਾ ਕੇ ਲਈਏ ਕੌਰਵਾਂ ਨੂੰ ਘੇਰ ਪ੍ਰਾਤਾ ਜੀ। ਓ ਭਾਈ ਸਾਹਿਬ ਜੀ ਮੈਥੋਂ ਨਹੀਂ ਵਿਆਹ ਜਾਂਦਾ, ਮੈਨੂੰ ਮਾੜਾ ਜਿਹਾ ਹੁਕਮ ਕਰ, ਆ ਜਿਹੜੇ ਕਾਸ ਦਾ ਨਾਲੇ ਮੈਂ ਇਹਨਾਂ ਨੂੰ ਲਿਬਾਸ ਪਹਿਨ ਕੇ ਵਿਖਾ ਦਿਆਂ, ਪਾੜ ਦੂੰਗਾ ਤਰ ਕੇ ਵਿਚਾਲੇ ਲੱਤ ਮੈਂ, ਉਹ ਬਹਿ ਕੇ ਦੁਰਯੋਧਨ ਦਾ ਪੀ ਲੂੰ ਰੱਤ ਮੈਂ, ਛੇਤਰ ਲਗਾ ਦੂੰ ਬਾਹਰਲੇ ਜਨੌਰਾਂ ਨੂੰ, ਹੋਰ ਵੀ ਖਪਾ ਦੂੰ ਆਏ ਰਾਜ ਕੌਰਾਂ ਨੂੰ, ਜਿਹੜੇ ਉਹਦੇ ਨਾਲ ਹੋਰ ਰਾਜ ਕੌਰ ਸੈਨਾ ਬਣਾਈ ਹੈ, ਸਾਰਿਆਂ ਨੂੰ ਦਲ ਦੂੰ ਪਏ ਬਾਹਰਲੇ ਜਨੌਰ ਐਸ਼ ਕਰਨਗੇ, ਯੱਗ ਕਰ ਦੂੰ ਉਹਨਾਂ ਵਾਸਤੇ। ਚੱਕ ਲਏ ਹਥਿਆਰ ਗਰਨ ਗਰਨ ਜੀ, ਕਾਸ਼ਤ ਕੰਬਣ ਥਰਨ ਥਰਨ ਜੀ, ਉਹਦੇ ਨੌਕਰ ਸੀ ਉਹ ਭੀਮ ਨੇ ਗਾਲੀਆਂ ਕਰੀ, ਉਹ ਥਰਨ ਥਰਨ ਕੰਬਣ ਲੱਗ ਪਏ, ਵੀ ਅਸੀਂ ਤਾਂ ਕਸੂਤੇ ਫਸ ਗਏ, ਅਸੀਂ ਕੀ ਵਸਤਰਾਂ ਤੋਂ ਲੈਣਾ ਸੀ, ਉਹ ਆਹ ਇਹਨਾਂ ਨੂੰ ਵੀ ਲਿਬਾਸ ਪਹਿਨ ਕੇ ਵਿਖਾ ਦਈਏ, ਚੱਕ ਕੇ ਲਏ ਦੇ ਦੇ ਆ ਗਿਆ। ਫਿਰ ਉਹ ਸ਼ਾਂਤ ਰੂਪ ਜੀ ਕਹਿੰਦਾ ਧਰਮ ਤਾਤ ਫਿਰ ਕਾਇਮ ਦਾ, ਕਰੋ ਹਿਰਦੇ ਕੋ ਸ਼ਾਂਤ, ਕਾਸਦ ਕੋ ਫਿਰ ਮਾਰਨਾ, ਕਹਿਤਾ ਨਹੀਂ ਵਿਦਾਂਤ ਸਿਆਵਰ ਰਾਮ ਚੰਦਰ ਜੀ।
भाई पवन पुत्र जी आपका हिरदा शांत कर, कास्त जिहड़ा नौकर है उसको मारना वेदांत नहीं कहिंदा, अनीति है। उन्हें तां मालक दे कहे तो सुनेहा देना है। इन्हां जे हुण नहीं आउंदे सी दुर्योधन उन्हां नूं मारदा सी, इहदा सुनेहा दिंदे है पर तू शांति तैनू लिया, थोनू मैं तीर्थां नूं लै के चलूं। आ जिहड़ा राज भाग है इह तां तुच्छ चीज है, इहदे विच क्यों फसदे हो? बाहर फिर के भजन करांगे। ओ गंगा जमुना सरस्वती कलास दे थोनू दर्श कराऊ। एक धर्म पुत्र जी बह के भीम नूं समझाउंदा, देखा भला कैसे समझा। प्राता क्यों उछल दे करो हृदय में शांत, कास्त को फिर मारना कहता नहीं वेदांत। धर्म दात कहता सुनो प्रात मेरे करो शांति क्रोध नू मार दे हो। ओ मन तुसा दे क्रोध नू ग्रहण कर दे, पूरी इस नू बैठ वचा कर दे हो। लेके मैं चलूंगा तीर्थां नू राज भाग दा छोड़ प्यार दे हो। ओ बाला हुण पैनो बनवासियां दा बादशाही लवासिया तांगर देहो। ओ चलो सैर कराऊं कलाश दा मैं, चलो सैर कराऊं कलाश दा मैं, महादेव नू चल दीदार देहो। ओ गंगा जमुना सोरस्ती में मज्जन करके करके जन्मों नू ऐन सदांगर देहो। ओ जगन्नाथ में करो स्नान पाई सीस उतो उतार जी पार दे हो। ओ तेरा सवन एक बार सारा हो बन में, ओ कहिंदा रहो बन में कारो पाजर ते क्रोध नु मार दे हो। धर्म तात कहिंदा सुनो प्रात मेरो करो शांति क्रोध नु मार दे हो, थोनू लेके मैं चलूंगा तीर्थां नु राज भाग दा छोड़ प्यार दे हो। ओ बाणा पहनो हुण बनवासियां दा अगले वस्त्र उतार दे हो। चलो दर्श कराऊं कलाश दा मैं, महादेव नूं चल दीदार दे हो। ऐसी चीजां कदे वेखियां? आ कबीलदारी च पए सड़दे हो, चलो कलाश दा दर्श कराऊं महादेव शंकर जी दा, गंगा जमुना सरस्वती दा दर्श कर लो, मज्जन करके ते जन्म सुधार दे हो। गंगा जमुना सुरस्ती जिथे संगम बनया होया त्रिवेणी प्रागराज दे उत्ते कठियां होंदियां ना, गंगा जमुना ते विच गुप्ता के सुरस्ती पैंदी है, उहनूं बोलदे संगम। संगम बोलदे तिन्नां दा इकट्ठा होना, उहदे च जाओ जन्म मरनियां मैला लाहो, चलो इशनान उत्थे करावां। जगन्नाथ में करो इशनान पाई सीस उत्तों उतार जी पार दे हो। जिहड़ा जगन्नाथ है वह 60 साल तीन रीकदा पुरश नू भी जे किते मेरे से इशनान कर ले वो मेरे को आ जाए, मैं मोड़ के तेनू बंदे की जून फिर पा दिया। एडा महात्मा जगन्नाथ का। जगन्नाथ ने करो इशनान पाई सीस उत्तों उतार जी पार दे हो। आ जिहड़ा जमन मरन का जिहड़ा पार है ये थोड़े पिया जगन्नाथ में, चलो स्नान करो। 13 साल अखबार से रहो बल में, छो क्रोध ते करो शांति क्रोध में मार रहे हो। चलो 13 साल मैं थोनू नाना तरह के दर्श करावा ऋषिया मुनिया के, गंगा जनमा जमुना सरस्वती प्रागराज। उधरले पासे गल्लां करदे पांडू उदो दुर्योधन अनचरा ने जा दसिया नौकरा ने, पता पता सानू तू लीड़े फड़ाते सानू तो मोटे जी ने मारता सी, असी तो जो वड्डा भरा उन्हां दा उन्हें हटाए भी कास्त को मारना वेद नहीं कहिंदा, ते उन्हें तो दलते सी असी। दुर्योधना दा ओह भीम ने ओह आदा उहदा हटाया, उन्हां ने रोकिया कहिंदा उहदा थोड़े नहीं आउंदा सी, थोनू तलण नूं फिरदा सारिआं नूं। ओह दुर्योधना यार आपां मरे ही हैं, अपने को डे डे सेवा सलार है, बनवासी होए नहीं डरदे, चल बनवास कटिया फिर यह जा कितने आगे पैजू, तुसी पहला ही काम मकाओ। चलो चलो किले दे विच बैठे है, किले दे 4 सपेरे लो वाल ते
ਤੀਰਾਂ ਦੇ ਨਾਲ ਮਾਰ ਦਿਓ ਉਹਨਾਂ ਕੋਲ ਕੋਈ ਨਹੀਂ। ਫੌਜਾਂ ਸਭ ਦੁੰਦਵੀ ਵਿੱਚ ਆ ਕੇ ਸੂਰਨ ਕੀ ਧੀਰ ਸੇ ਗਗਨ ਮੇ ਗਰਦ ਚੜੀ, ਅੱਡੋ ਅੱਡੀ ਲਿਆਏ ਸਭ ਸ਼ਸਤਰ ਸਜਾਏ ਕੇ, ਸੂਰਮਿਆਂ ਦੀ ਧੀਰ ਸੇ ਆਕਾਸ ਮਾਰਗ ਮੇ ਗਰਦ ਚੜ ਗਈ। ਮਹਾਂ ਭਾਰੀ ਦਲ ਘੇਰਾ ਪਾ ਲਿਆ ਕਿਲੇ ਦੇ ਤਾਈ, ਬਾਰ ਬੰਦ ਕਰੇ ਮੂਹਰੇ ਪੱਥਰ ਉੜਾਏ ਕੇ, ਕਹੇ ਦੁਰਯੋਧਨ ਖਤਮ ਕਰੋ ਵੀਰ ਚੰਦਾ, ਫੇਰ ਕਿਤੇ ਸਾਨੂੰ ਦੁੱਖ ਦੇ ਮੰਗਿਆਏ ਕੇ। ਚਾਰ ਸਵੇਰੇ ਘਟਾਂ ਦੀਆਂ ਘਟਾਂ ਉਸ ਕਿਲੇ ਦੇ ਸੈਨਾ ਦੀਆਂ ਹੋ ਗਈਆਂ ਦੁਰਯੋਧਨ ਦੀਆਂ, ਤੇ ਜਿਹੜੇ ਬਾਰ ਸੀ ਨਿਕਲਣ ਵਾਲੇ ਉਹਨੂੰ ਪੱਥਰ ਅੜਾ ਅੜਾ ਕੇ ਬਾਰ ਬੰਦ ਕਰੇ ਗਏ। ਚਲੋ ਖਤਮ ਕਰੋ, ਕਿਲਿਆਂ ਦੇ ਚਰਿਆਟੇ ਪੈਣ ਲੱਗੇ, ਤੰਕੋੜਾਂ ਪੈਣ ਲੱਗੀਆਂ, ਚਿਲੇ ਖਿੱਚਦੇ ਸੇਵਾ ਸਲਾਰ, ਗਦਾ ਵਾਲੇ ਆਪਦੀਆਂ ਗਦਾ ਫੇਰਦੇ, ਤਲਵਾਰਾਂ ਵਾਲੇ ਤਲਵਾਰਾਂ ਨੰਗੀਆਂ ਕੱਢ ਕੇ ਛਪੇਰੇ ਹੋ ਗਏ। ਤਾਂ ਹੁਣ ਭੀਸ਼ਮ ਮਹਾਰਾ ਅਜੇ ਵੀ ਮੌਕਾ ਤੇਰਾ, ਆਗਿਆ ਦੇਵੇ ਪਿਆ ਨਿਗਾਹ ਮਾਰ ਲਾ, ਹੁਣ ਤੈਨੂੰ ਸੈਰ ਕਰਾਉਂਦੇ ਕਲਾਸ ਦਾ, ਗੰਗਾ ਦੇ ਜਮਨਾ 'ਚ ਹੁਣ ਤੈਨੂੰ ਨਵਾ ਦੇਣਗੇ। ਉਹ ਅਜੇ ਵੀ ਮੌਕਾ ਹੈਗਾ, ਮੈਨੂੰ ਆਗਿਆ ਦੇ ਦੇ, ਮੈਂ ਦੱਲ ਦਿਆਂ ਫਿਰ ਧਰਮ ਪੁੱਤਰ ਮੇਰੇ ਭੀਮ ਜਵਾਬ ਕਰਦਾ ਦੇਖਾਂ ਵਾਲਾ ਕੈਸੇ ਕਰ। ਭੀਮ ਕਹੇ ਸੁਣ ਵੀਰ ਨਾ, ਲਿਆ ਕਿਲੇ ਕਿਉਂ ਘੇਰਾ, ਆਗਿਆ ਦੇ ਕਿਉਂ ਮਾਰ ਦੇ, ਗਿਆਨ ਸੁਣਾਈ ਫੇਰਾ। ਉਹ ਕਹਿੰਦਾ ਹੈ ਭੀਮ ਭਰਾਵਾ, ਸੁਣ ਲਓ ਪਾਰਾਤਾ ਜੀ, ਤੈਨੇ ਫਿਰ ਜਨਮ ਬੇਅਰਥਾ, ਸਾਡਾ ਗਾਂ ਮਾਤਾ ਜੀ, ਪਾਪੀ ਦੁਰਯੋਧਨ ਜੈਸਾ, ਕੈਸੇ ਚਮਲਾਤਾ ਜੀ, ਨੀਵੀ ਉਕਰੂਪਾਈ ਦੇਖ ਲੈ, ਸੈਨਾ ਹੁਣ ਖੜੀਆਂ ਜੀ, ਮਾਰਨ ਨੂੰ ਖੜੇ ਸਰਾਣੇ, ਦੇ ਮਿਲ ਗਏ ਕੜੀਆਂ ਜੀ, ਉਹ ਮਾਰਨ ਨੂੰ ਖੜੇ ਸਰਾਣੇ। ਉਹ ਸਾਨੂੰ ਤੂੰ ਗਿਆਨ ਸੁਣਾਉਣਾ, ਉਹ ਗਿਆਨ ਕੰਮ ਦਿੰਦਾ ਨੀ, ਮਾਰਨ ਨੂੰ ਜੂਥ ਖੜੋਤੇ ਹੁੰਦਾ ਸ਼ਰਮਿੰਦਾ ਨੀ, ਕਹਿੰਦਾ ਇਹ ਪੰਜਾਂ ਵਿੱਚੋਂ ਰਹਿਣਾ ਕੋਈ ਜਿੰਦਾ ਨੀ, ਚਾਰ ਛਪੇਰੇ ਰੌਲਾ ਜਾਂਦੇ ਹੁਣ ਪਾਈ ਨੇ, ਸਾਨੂੰ ਕੋ ਮੌਤ ਮਰਾਤਾ, ਤੇਰੀ ਨਰਮਾਈ ਨੇ ਉਹ ਸਾਨੂੰ ਕੋ ਮੌਤ ਮਰਾਤਾ। ਨਾ ਆ ਗਿਆ ਵੇਲਾ, ਆ ਗਿਆ ਹੁਣ ਨਾਸਦਾ, ਛੱਡਿਆ ਨਾ ਹੱਥ ਚੋ ਪੁਸਤਕ, ਵੇਦ ਬਿਆਸ ਦਾ ਦੇਖੀ ਹੁਣ ਸੈਰ ਕਰਾਉਂਦੇ, ਤੈਨੂੰ ਕਲਾਸ਼ ਦਾ ਤਾਕਤ ਹੱਥ ਕਰਤੀ ਮੇਰੀ, ਐਡੇ ਬਲਵਾਨ ਦੀ ਮਾਰਨ ਨੂੰ ਖੜੇ ਸਰਾਣੇ, ਤੈਨੂੰ ਹੈ ਗਿਆਨ ਦੀ ਉਹ ਮਾਰਨ ਨੂੰ ਖੜੇ ਸਰਾਣੇ। ਉਹ ਖੇਡਿਆ ਕਿਉਂ ਜੂਆ ਜਾ ਕੇ, ਉਹ ਐਡਾ ਗਿਆਨੀ ਤੂੰ, ਦ੍ਰੋਪਦ ਕੀ ਸੁਤਾ ਮਾਰ ਕੇ ਕਰਤੀ ਬਾਗਾਨੀ ਤੂੰ, ਸਾਵਾਂ ਵਿੱਚ ਚੀਰ ਲੁਆ ਕੇ ਕਰਤੀ ਸੀ ਹਾਨੀ ਤੂੰ, ਸਾਨੂੰ ਸਭ ਸ਼ੂਰ ਵੀਰੂਣ ਦਿੰਦੇ ਕੁਝ ਆਈ ਨੇ, ਸਾਨੂੰ ਕੋ ਮੌਤ ਮਰਾਤਾ, ਤੇਰੀ ਨਰਮਾਈ ਨੇ ਉਹ ਸਾਨੂੰ ਕੋ ਮੌਤ ਮਰਾਤਾ। ਕਿੱਥੋਂ ਇਹ ਗਿਆਨ ਤੁਸਾਂ ਦੇ, ਮਗਰ ਫਿਰ ਪੈ ਗਿਆ ਹੈ, ਸੁਖਨਾ ਕੁਛ ਦਿੱਤਾ ਇਸ ਨੇ, ਹੱਡਾਂ ਵਿੱਚ ਬਹਿ ਗਿਆ ਹੈ, ਕੱਢ ਕੇ ਤੇ ਤਾਕਤ ਸਾਡੇ ਜਿਸਮ ਦੀ ਲੈ ਗਿਆ ਹੈ, ਵੇਦ ਦੀਆਂ ਰੀਚਾਂ ਬੋਲ ਕੇ ਹੀਜੜੇ ਕਰਤੇ ਤੈਂ, ਸਾਨੂੰ ਹੁਣ ਲਿਆਣ ਪਹੁੰਚਾਇਆ ਮੌਤ ਦੇ ਦਰ ਤੇ ਤੈਂ, ਉਹ ਸਾਨੂੰ ਹੁਣ ਲਿਆਣ ਪਹੁੰਚਾਇਆ। ਵੇਦੇ ਹੁਣ ਆਗਿਆ ਅਸੀਂ ਉਹ ਸ਼ਸਤਰ ਸ਼ੰਗਾਰ ਲਈਏ, ਪਾਪੀ ਦੁਰਯੋਧਨ ਜੈਸੇ ਜਲਦੀ ਸੇ ਮਾਰ ਲਈਏ, ਰਹਿ ਜੇ ਨਾ ਖੋਵੇ ਸਾਨੂੰ ਤਪਦੇ ਦਿਲ ਠਾਰ ਲਈਏ, ਨਿੱਕੀਆਂ ਹੁੰਦਿਆਂ ਤੂੰ ਇਹ ਜਾਂਦੇ ਸਤਾਈ ਨੇ, ਸਾਨੂੰ ਕਹ ਮੌਤ ਮਰਾਤਾ, ਤੇਰੀ ਨਰਮਾਈ ਨੇ ਉਹ ਸਾਨੂੰ ਕਹ ਮੌਤ ਮਰਾਤਾ। ਜੈਸੇ ਤਾਂ ਪੇਡਾਂ ਵਿੱਚ ਵੜ ਜੇ ਬਗਿਆੜ ਜੀ, ਪਲ ਦੇ ਵਿੱਚ ਕੌਰਵਾਂ ਨੂੰ ਸਿੱਟੂ ਮੈਂ ਪਾੜ ਜੀ, ਦੇਖੂਗਾ ਜਿਹੜਾ ਮਗਰੋਂ ਬੋਲਣਗੇ ਹਾੜ ਜੀ, ਸਾਰੇ ਕੈਰ ਦਿਲਾਂ ਦੇ ਉੱਤੋਂ ਦੀ ਪਾਤੇ ਤੈਂ, ਮਹਾਂ ਜੋ ਬਲੀ ਸ਼ੂਰ ਮੈਂ ਤੈਨੇ ਦਵਾਤੇ ਤੈਂ, ਉਹ ਮਹਾਂ ਜੋ ਬਲੀ ਸ਼ੂਰ ਮੈਂ। ਉਹ ਪੁੱਜ ਗਿਆ ਦਿਲ ਮੇਰਾ ਕੋਈ, ਉਹ ਚਲਦੀ ਨਾ ਪੇਸ਼ ਜੀ, ਕਾਨੂੰ ਬਣਾਉਣਾ ਸਾਡੇ ਕੀੜਾਂ ਦੇ ਪੇਸ਼ ਜੀ, ਦੇ ਦੇ ਹੁਣ ਆਗਿਆ ਸੁਣਨਾ ਕਰਦਾ ਮੈਂ ਦੇਸ ਜੀ, ਆਤਮੇ ਰਾਮਾ ਪੁੰਜੇ ਲਾਤੇ ਪਣਤਾਈ ਨੇ, ਸਾਨੂੰ ਕੋ ਮੌਤ ਮਰਾਦਾ, ਤੇਰੀ ਨਰਮਾਈ ਨੇ ਉਹ ਸਾਨੂੰ ਕੋ ਮੌਤ ਮਰਾਦਾ। ਉਹ ਆਦਾ ਦਿੱਤੀ ਨਾ ਆਗਿਆ ਵੇਲਾ ਆ ਗਿਆ ਹੁਣ ਨਾਸ ਦਾ,
ਉਹ ਛੱਡਿਆ ਨਾ ਹੱਥ ਚੋ ਪੁਸਤਕ ਵੇਦ ਵਿਆਸ ਦਾ, ਜਦੋਂ ਅਸੀਂ ਲੜਨੂ ਆਉਂਦੇ ਤੂੰ ਪੋਥੀ ਕੱਢ ਕੇ ਬਹਿ ਜਾਣਾ ਸਾਡੇ ਮੂਹਰੇ, ਦੇਖੀ ਹੁਣ ਸੈਰ ਕਰਾਉਂਦੇ ਤੈਨੂੰ ਕਲਾਸ ਦਾ, ਤੂੰ ਆਹਦਾ ਸੀ ਨਾ ਤੈਨੂੰ ਕਲਾਸ ਦਾ ਸੈਰ ਕਰੂੰਗਾ, ਕਰਾਉਂਦੇ ਤੈਨੂੰ ਕਲਾਸ ਦਾ ਸੈਰ, ਠਹਿਰ ਜਾ ਮਾੜਾ ਜਾ, ਤਾਕਤ ਹੱਥ ਕਰਤੀ ਮੇਰੀ, ਉਹ ਐਡੇ ਬਲਵਾਨ ਦੀ ਮਾਰਨ ਨੂੰ ਖੜੇ ਸਰਾਣੇ ਤੈਨੂੰ ਆ ਗਿਆਨ ਦੀ, ਜਦ ਉਹ ਮਾਰਨ ਵਾਸਤੇ ਤਿਆਰ ਹੋਏ ਖੜੇ ਆ ਤੂੰ ਸਾਨੂੰ ਗਿਆਨ ਸਿਖਾਉਣਾ, ਜੇ ਤੂੰ ਗਿਆਨੀ ਹੁੰਦਾ ਐਡਾ ਗਿਆਨੀ ਫਿਰ ਜੂਆ ਕੋ ਖੇਡਿਆ, ਗਿਆਨੀ ਜੂਆ ਖੇਡ ਦਿੰਦੇ ਨਾ, ਖੇਡਿਆ ਤੂੰ ਜੂਆ ਜਾ ਕੇ ਐਡਾ ਫਿਰ ਗਿਆਨੀ ਤੂੰ, ਫਿਰ ਤੂੰ ਮਾਇਆ ਤੇ ਵੀ ਨੀ ਸਬਰ ਕਰਿਆ, ਦ੍ਰੋਪਦੀ ਸੁਤਾ ਹਾਰ ਕੇ ਕਰਤੀ ਬਗਾਨੀ ਤੂੰ, ਸਭਾ ਵਿੱਚ ਚੀਰ ਲੁਹਾਏ ਕਰਤੀ ਸੀ ਹਾਨੀ ਤੂੰ, ਸਾਨੂੰ ਹੁਣ ਸੂਰਵੀਰ ਸਭ ਦਿੰਦੇ ਕਚਿਆਈ ਨੇ, ਸਾਨੂੰ ਕਮੌਤ ਮਾਤਾ ਤੇਰੀ ਨਰਮਾਈ ਨੇ, ਤੂੰ ਦ੍ਰੋਪਦੀ ਦੇ ਚੀਰ ਲੁਹਾਏ ਹਾਰ ਕੇ ਐਡੇ ਗਿਆਨੀ ਨੇ, ਸਾਡਾ ਤਾਂ ਖੜਾ ਅਜੇ ਤਾਂ ਲੋਕ ਛੱਡਦੇ ਵਾਲੇ ਯਾਰ ਕੀ ਬਲਵਾਨ ਆ ਤੁਸੀਂ, ਤੁਹਾਡੇ ਸਾਹਮਣੇ ਤੁਹਾਡੀ ਇਸਤਰੀ ਦੇ ਉਹਨਾਂ ਨੇ ਕੱਪੜੇ ਲਾਏ, ਅਸੀਂ ਤਾਂ ਸਮਝੇ ਇਸਤਰੀਆਂ ਵਰਗੇ, ਤੁਸੀਂ ਉਦੋਂ ਵੀ ਕਹਿੰਦਾ ਹਮਾਰੇ ਚਿੱਤ 'ਚ ਇੰਨੀ ਕਚਾਈ ਉਹਦਾ, ਭੀਮ ਕਹਿੰਦਾ ਮੇਰੇ ਤਾਂ ਸ਼ਕਤੀ ਚਲੀ ਗਈ, ਹੁਣ ਤੂੰ ਆ ਗਿਆ ਤਾਂ ਕਿੱਥੋਂ ਇਹ ਗਿਆਨ ਤੁਸਾਂ ਦੇ ਮਗਰ ਫਿਰ ਪੈ ਗਿਆ ਹੈ, ਯਾਰ ਗਿਆਨ ਤੇਰੇ ਮਗਰ ਕਿੱਥੋਂ ਪਿਆ ਹੈ, ਕਿੱਥੋਂ ਚਿੰਬੜਿਆ ਤੈਨੂੰ ਐਡਾ ਗਿਆਨ, ਕਿੱਥੋਂ ਗਿਆਨ ਤੁਸਾਂ ਦੇ ਮਗਰ ਫਿਰ ਪੈ ਗਿਆ ਹੈ, ਉਹ ਸੁਖਨਾ ਕੁਛ ਦਿੱਤਾ ਇਸਨੇ ਹੱਡਾਂ ਵਿੱਚ ਬਹਿ ਗਿਆ ਹੈ, ਕੱਢ ਕੇ ਤੇ ਤਾਕਤ ਸਾਡੇ ਜਿਸਮ ਦੀ ਲੈ ਗਿਆ ਹੈ, ਵੇਦ ਦੀਆਂ ਰੇਚਾਂ ਬੋਲ ਕੇ ਹੀ ਜਿਹੜੇ ਕਰਦੇ ਤਾਂ ਸਾਨੂੰ ਹੁਣ ਲਿਆਣ ਪਹੁੰਚਾਇਆ ਮੌਤ ਦੇ ਦਰਦਾਂ, ਅਸੀਂ ਯਾਰ ਖੇਤਰੀ ਸੀ, ਸਾਡਾ ਯੁੱਧ ਕਰਨ ਦਾ ਧਰਮ ਸੀ, ਅਸੀਂ ਬਲ ਮੰਗਿਆ ਸੀ ਤਪੱਸਿਆ ਕਰਕੇ, ਆਹ ਵੇਦ ਦੀਆਂ ਰੇਚਾਂ ਬੋਲਦਾ ਕਿਤੇ ਕੁਛ ਬੋਲਦਾ, ਸਾਡੇ ਚੋਂ ਸੱਤਿਆ ਹੀ ਘੜਦੀ, ਅਜੇ ਮੌਕਾ ਆਗਿਆ ਦੇ ਦੇ। ਤਾਂ ਧਰਮ ਪੁੱਤਰ ਜੀ ਕਹਿੰਦੇ ਜੇ ਤੂੰ ਐਸਾ ਸ਼ੋਰ ਮਚਾਇਆ, ਦੁਰਯੋਧਨ ਫੌਜਾਂ ਲੈ ਆਇਆ, ਬਸਰ ਪੈਣ ਲਵੋ ਬਨਵਾਸੀ, ਕ੍ਰੋਧ ਕਰਨ ਸੇ ਮਿਲੇ ਚੁਰਾਸੀ। ਕਿੱਡਾ ਸ਼ਾਂਤ ਉਪਾਅ, ਭੀਮਾ ਰਾਣਾ ਉਹਦਾ ਦਿਲ ਵੱਡਾ, ਜਿਹੜੀ ਮਿਲੇ ਚੁਰਾਸੀ, ਪਹਿਲ ਲਵੋ ਬਸਤਰ ਬਨਵਾਸੀ, ਚੱਲ ਉਹਨੇ ਕਹਿਤਾ ਵੀ ਬਸਤਰ ਬਨਵਾਸੀ ਪਾ ਕੇ ਤੁਰੋ, ਫਿਰ ਆਪਾਂ ਨੂੰ ਇਹ ਕੀ ਹੈ ਜਦੋਂ ਬਨਵਾਸ ਕੱਟਣਾ ਪਾ ਇਹ ਪਾ ਲਓ। ਜੇ ਤੂੰ ਐਸਾ ਸ਼ੋਰ ਮਚਾਇਆ, ਉਹ ਦੁਰਯੋਧਨ ਫੌਜਾਂ ਲੈ ਆਇਆ, ਤੂੰ ਉਹਦੇ ਨੌਕਰ ਤਾੜੇ, ਤੂੰ ਗਰਜਣਾ ਕਰੀ, ਤੇ ਜੇ ਤੂੰ ਇਹ ਕੱਪੜੇ ਪਾ ਕੇ ਤੁਰ ਪੈਂਦਾ ਫਿਰ ਆਪਾਂ ਨੂੰ ਕੋਈ ਨੀ ਕੁਛ ਆਉਂਦਾ ਸੀ, ਉਹਦਾ ਫਿਰ ਕਿਵੇਂ ਖੁਸ਼ ਹੈ ਤੂੰ, ਉਹਦਾ ਖੁਸ਼ ਮੈਂ ਐਂ ਹੈ ਵੀ ਆਹ ਕੱਪੜੇ ਲਾਹੋ ਤੇ ਆਹ ਪਹਿਨੋ ਤੇ ਮੇਰੇ ਨਾਲ ਚੱਲੋ, ਫਿਰ ਤੁਹਾਨੂੰ ਖੁਸ਼ ਨਹੀਂ ਆਉਂਦਾ। ਉਹਦੇ ਚੱਲ ਇਉਂ ਕਰ ਲੈਂਦੇ ਜੇ ਸਾਨੂੰ ਲਗਾ ਦੇਗਾ ਤਾਂ ਸਾੜ ਤੇ ਫੜ ਗਏ ਸੀ ਉਹ ਭੀਮ ਰਾਣੇ ਜਿਹੜੇ ਸੀ, ਬਾਦਸ਼ਾਹੀ ਲਿਬਾਸ ਉਤਾਰ ਦਿੱਤੇ, ਉਹ ਰੰਗੇ ਕੱਪੜੇ ਬੈਲ ਫਕੀਰ ਬਣ ਗਏ, ਤੇ ਜੀ ਜਿਨ੍ਹਾਂ ਦੀ ਚੱਲੀ ਨਾ ਜਾਮਦੀ ਸੀ, ਮਾਰੇ ਦੁੱਖਾਂ ਦੇ ਜਾਣੀ ਦੀ ਕੀਰ ਬਣ ਗਈ, ਸੀਤਾ ਵਾਂਗ ਦ੍ਰੋਪਤਾ ਚਲੀ ਜਾਂਦੀ, ਬਨ ਭੋਗਣੇ ਲਈ ਰਘਵੀਰ ਬਣ ਗਏ, ਉਧਰ ਕੌਰੋਂ ਅਕਬਾਰ ਸਿਆ ਸਿਰ ਵਾਲੇ, ਉਹ ਕੇਲੇ ਪਛਣੇ ਲਈ ਕਰੀਰ ਬਣ ਗਏ। ਉਹ ਤੋਂ ਕੇਲਿਆਂ ਦੀ ਤਰੀ ਪਾਂਡੂ, ਉਹ ਕਰੀਰਾਂ ਦੀ ਤਰ੍ਹਾਂ ਪਾਲਣ ਵਾਸਤੇ ਤਿਆਰ ਖੜੇ ਹੈ। ਲਓ ਭਾਈ ਧਰਮ ਪੁੱਤਰ ਜੀ ਕਹਿੰਦਾ ਹੁਣ ਅਸੀਂ ਤੁਹਾਡੇ ਵਸਤਰ ਪਹਿਨ ਲਏ, ਅਸੀਂ ਬਨਵਾਸੀ ਤਾਂ ਅੱਗੇ ਸੀ ਗਈ, ਹੁਣ ਤੁਹਾਡੇ ਬਸਨਵਾਸੀ ਅਸੀਂ ਹੁਣ ਬਣ ਗਏ, ਹੁਣ ਆਹ ਦਰਵਾਜ਼ੇ ਮੂਹਰੇ ਕਿਹੜਾ ਸੇਵਾ ਸਲਾਰ ਹੈ, ਇਹ ਸਾਨੂੰ ਪਰੇ ਕਰ ਦਿਓ, ਪੱਥਰ ਚੱਕ ਦਿਓ, ਸਾਨੂੰ ਬਾਹਰ ਲੰਘ ਜਾਣ ਦਿਓ, ਅਸੀਂ ਬਨਵਾਸ ਕੱਟਾਂਗੇ, ਤੁਹਾਡੀ ਪ੍ਰਤਿਗਿਆ ਪੂਰੀ ਕਰਾਂਗੇ, ਫਿਰ ਕੁਛ ਮੰਗਾਂਗੇ। ਇਹ ਧਰਮ ਪੁੱਤਰ ਜੀ ਜਾਂਦਾ ਹੈ ਤੇ ਉਸ ਦਰਵਾਜ਼ੇ ਮੂਹਰੇ ਦੁਸ਼ਾਸਨ ਹੈ ਜਿਸਨੇ ਦ੍ਰੋਪਦੀ ਦੇ ਚੀਰ ਖੈਚੇ, ਦੁਰਯੋਧਨ ਦਾ ਭਰਾ, ਉਹ ਗਰਜਨਾ ਕਰਦਾ ਹੈ, ਉਹ ਪਾਂਡਵ ਤੁਸੀਂ ਕਹਿੰਦੇ ਆ ਕਿ ਸਾਨੂੰ ਬਾਹਰ ਥਾਣੀ ਲੰਘਣ ਜਾਣ ਦਿਓ, ਸਾਡਾ ਮਾਲਕ ਇਹ ਕਹਿੰਦਾ ਹੈ ਵੀ ਬਾਣ ਮਾਰ ਕੇ ਖਪਾ ਦਿਓ, ਅਜੇ ਤੁਸੀਂ ਬਨਵਾਸੀ ਨਹੀਂ ਬਣੇ, ਜਿਹਦੇ ਮਾਰ ਕੇ ਤੁਹਾਡੇ ਬਾਣ ਤੇ ਤੁਹਾਡੇ ਵਿੱਚੋਂ ਨਿਕਲਿਆ ਲਹੂ, ਫਿਰ ਗੂੜੇ ਤੁਹਾਡੇ ਕੱਪੜੇ ਰੰਗੇਗੇ, ਫਿਰ ਬਨਵਾਸੀ ਬਣੋਗੇ। ਇੱਕ ਦੁਸ਼ਾਸਨ ਧਰਮ ਪੁੱਤਰ ਨੂੰ ਜਵਾਬ ਕਰਦਾ, ਦੇਖਾਂ ਭਲਾ ਕੈਸੇ ਕਰਦੇ, ਬਨਵਾਸੀ ਬਨ ਤੁਰ ਪਾਏ ਭੀਮ ਜਹੇ ਬਲਵਾਨ, ਆਉਂਦੇ ਦੇਖੇ ਬਾਜ ਨੇ ਤਨ ਛਲਈਏ ਐਤਾਨ, ਉਹ ਪਾਂਡੂਆਂ ਨੇ ਦੇਖ ਜਾ ਕਵਾੜ ਚੜੇ ਨੇ, ਮੂਰੇ ਸ਼ੂਰ ਵੀਰ ਮਾਰਨੇ ਨੂੰ ਖੜੇ ਨੇ, ਮੂਰੇ ਸ਼ੂਰ ਵੀਰ ਮਾਰਨੇ ਨੂੰ ਖੜੇ ਨੇ, ਉਹ ਜੂਥਨ ਗਜੂਥ ਐਸ ਦਲ ਸੰਗਣੇ, ਉਹ ਜੂਥਨ ਗਜੂਥ ਐਸ
दल संगने ये वो जाम दे जिधर नहीं दिन दे लंगने ओ जाम दे जिधर नहीं दिन दे लंगने ओ थोड़े विचो केड़ा जी दलां दा मिस्टर आए ओ दलां दा मिस्टर आए खोल दे ओ बार बोल दा युधिष्ठर आसी पानी बाण जे फकीर मंगने आसी पानी बाण जे फकीर मंगने ओ जाम दे जिधर नहीं दिन दे लंगने ओ जाम दे जिदर नहीं दिन दे लंगने ओ फौजां दा दूसा सुन सिपा सलार मैं खड़ाया जी थोड़े मारने नू प्यार मैं खड़ाया जी थोड़े मारने नू प्यार मैं ओ सूली उत्ते तूसा दे शरीर टंगने ओ जाम दे जिदर नहीं दिन दे लंगने ओ जाम दे जिदर नहीं दिन दे लंगने ओ तुसी कहो बाहर लगाओ जल्दी ओने कहा फिर जी खपाओ जल्दी सूली उत्ते तूसा दे शरीर टंगने ओ जाम दे जिधर नहीं दिन दे लंगने ओ जाम दे जिधर नहीं दिन दे लंगने ओ अजे सब पूरी बनी ना लवास दी कपड़िया दे विच ऐ चिट्याई पास दी कपड़िया दे विच ऐ चिट्याई पास दी ओ मारवान ला उसे दोबारा रंगने मार बाण ला उसे दोबारा रंगने ओ जाम दे जिधर नहीं दिन दे लंगने ओ जाम दे जिधर नहीं दिन दे लंगने ओ हानी मेरी होगी जा उतारे चीर सी ओ उतारे चीर सी लथे ना बसन कहंदे शूरवीर सी हां जी शूरवीर सी कहंदा इस दरवाजे नी मदन दा खंगने इस दरवाजे नी मदन दा खंगने ओ जाम दे जिधर नहीं दिन दे लंगने ओ जाम दे जिधर नहीं दिन दे लंगने ओ गुरपति सुनावे सूतियां ए रंक ले जू अज मेरे मगरों कलंक है ले जू अज मेरे मगरों कलंक है ओ अगवाल सिंह बाहा बाद बंगने ओ अगवाल सिंह बाहा बाद बंगने ओ जाम दे जिधर नहीं दिन दे लंगने जाम दे जिधर नहीं दिन दे लंगने पांडुआ ने देखे जा कवाड़ जड़े ने वो जड़े बार सी बंद करे है मूरे शूरवीर मारने नू खड़े न असी भाई बन गए फकीर मंगने जाम दे जिधर नहीं दिंदे लंगने लो भाई अस तां मंगते बन गए फकीर बन गए थोड़े विचों केड़ा जी दलां दा मिस्टर है खोल दिओ बार बोलदा युधिष्ठर है थोड़े ऐस दरवाजे मूहे भी किड़ा सिपा सलार है सानू लंघ जान दो पासे हो जो फौजां दा दुशासन सिपा सलार मैं खड़ा अज थोड़े मारने नू त्यार मैं सूली उत्ते तुसां दे शरीर टंगने इस दरवाजे मूहे भाई सिपा सलार दुशासन है इथों दी किवें लंघोगे हानी मेरी हो गई जां चीर सी ओ लथे ना बसन कहंदे शूरवीर सी इस दरवाजे नहीं दिंदा खंगने मैनू भी जे तुसीं आदे ना सानू लोग ठोकरा मारदे सानू भी मारदे है किवें मैनू शूरवीर आदे इसरी दे तू कपड़े लाउण लग्या तू कहना मेरे च 10,000 हाथी का बल है तेथों जनानी दी साड़ी नहीं खिंची गई तू युद्ध की करेगा ते हुण जे मैं तैनू लंघण देता तां फिर मेरे कोल तां कख रहिंदा नहीं मेरी तां फिर बाली बदनामी हुंदी है अजे शब बड़ी पूरी ना लवास दी ओ कपड़िया दे विच आ चिट्याई पास दी मार बाण लहू से दोबारा रंगने जाम दे जिधर नहीं दिंदे नंगड़े आ बस थोड़े फिक्के हो थोड़े ये लवास दी अजे शब नहीं बनी जदों थोड़े च बाण मारे लहू नाल भिज के ये लाल सुरख लीले होए उदों तुसी बनवासी वजोगे सानू आ हुक्म जी खपाओ जल्दी तुसी कहो बाहर लगाओ जल्दी सानू साडे मालक दा हुक्म है भी खत्म कर दो तुसी कहने हो बाहर कढ़ दो कुरुपति सुनावे सूत आवे रंक है ले जू अज मेरे मगरों कलंक है अकबाल सिंघा बाहां पा दो बंगने जाम दे जिधर नहीं दिंदे नंगने कुरुपति दुर्योधन कहंदा ओ मेरे मगरों कलंक नू ला दो ये रंग जिहड़े कंगाल है कितें फिर दुखी करनगे जिहड़े ये आवाज दुशासन के दरवाजे जो आई दुर्योधन दी आई धर्म पुत्र जिस बूहे में कर्ण खड़ा है धर्म पुत्र जा शरण खड़ा है जिस बूहे में कर्ण खड़ा सी ना
धर्मपुत जी फिर उधर गए, तू साडा वड्डा भरा ता, दे दे रास्ता क्यों तू खपाता, सभा बीच बातें जो कहियां हमारा जिगर चील लड़ गईया। कारण कहता है जिड़िया सभा चा तेरे नाल दे आके आए ना, मैनू गला तेरी बंस बर्बाद कर देंगे। या पतले जी ने आखिया मैं तेरा सिर वढ के तंग भी पुजा दे नाल, तो लंघन वाली गल है हुण थोड़ी औरत लई फिरे तू सोनी, ये प्राता तुमरी है होनी। श्रीका ने कितों ठोकर मारी, छोड़ इस नूं जे सुख पाउणा, नहीं तो चंद मिंट का प्राउणा। भाई आज भी जनानी लई फिरदे ना तुसी नाल, कारण कहिंदा इहनूं छड जाओ साडे कोले, फिर तुसी लंघ जाओ, नहीं फिर तुसी थोड़े मिंटां दे प्राउणे है। धर्म पुत्र ने फिर बात सारी ना विचे पुज गए भी मरी, उतों फिर मुड़े आया पछाण, पछाण मुड़ के आके बह के रोदन कर लग पाया, रोन लग पाया, ना तो मैं आग्या दिता तो धर्म टुटदा है। जे लंघन जाते लंघ नहीं दे, धर्म पुत्र का रोदन कर लग पाया। भीम कहता फिर उस भीम कहे सुन प्राता जी, क्यों रो रो नैन गमाना है, ओ लातों के पूतों को तुम बातों से समझाना है, वैरी बार गर्जना कर दे तू करके रुदन बखाना है, अजे भी मौका आग्या दे दे क्यों मुझको तड़फाना है, पल में नाश करूं सब कौरों को एवं जान गमाना है, तेरा ज्ञान कम नहीं दिंदा इत्थे मुड़ मुड़ ज्ञान सुनाना है, तेरा रोना प्राता जी हुण साथों चलिया जावे ना, हिल गया है दिल देख तू सानू पानी ठल्या जावे ना। भीम कहे सुन प्राता जी, क्यों रो रो नैन गमाना है, लातों के पूतों को तुम बातों से समझाना, जेड़े लत्तां नाल भूत सूत आने वो गल्लां नाल कदों सुन सूत आउंदे, वैरी बार गर्जना कर दे तू करके रुदन विखाउणा, ओ वैरी ता गर्जना कर दे तू उहनां नूं रो रो के विखाउणा, अजे भी मौका आ गया दे दे क्यों मुझको तड़फाउणा है, पल मैं नाश करूं सब कौरों को एवें जान गवाउणा, मैं पल दे विच दर्द दूं इहनां नूं क्यों साडी जान गवाउणा वाले आपदी। तेरा रोना प्राता जी हुण साथों चलिया जावे ना, हिल गया है दिल देख तू सानूं पाणी ठल्या जावे ना, तेरा जिहड़ा रोना है साडे कोल चलिया नहीं जांदा, तेरी प्रतिज्ञा टुट जू फेर टुट जू, तू हुण आप ही तोड़ दे आख दे सानूं, मूंह नहीं बोलदा। कैम दी द्रोवता क्यों रोम दे धर्मता, तेरे रोने नाल तीनों लोग दुख पाउणगे, भीम गुड़ा से केस ते नकुल सहदेव चारे देख के ते तेनू तेरा धर्म नभाउण गए, ऐसा जो रुदन सीने सल करे शूरम्या दे, कौरवां नाल लड़ तेरा धर्म गवाउण गए, सभा विच लाज जी ने रखी इकबाल सिंघा, द्वारका नवासी आके मदद कराउण गए। कहम दी द्रोवता करोम दे धर्मता, तेरे रोने नाल तीनों लोग दुख पाउण गए। द्रौपदी ने आख्या तू रो ना, तेरे रोने नाल ता तीनों लोग रोन लग जाणगे, भीम गुड़ा के इस ते नकुल सहदेव सारे देख के ते तेनू कोर समर मचाउणगे। आज वे भीम री है अर्जुन री है, ये तेरा रोना वेख के समर युद्ध मचा देणगे, ऐसा जो रुदन सीने सल करे शूरम्या दे, कौरवां नाल लड़ तेरा धर्म गवाउणगे, तेनू रोंदे नूं वेख के इहनां ने चलना नहीं, ये लड़ पैणगे तेरी बना गया ते बिना, तेरा धर्म चलिया जाऊ। सभा विच लाज जी ने रखी इकबाल सिंघा, द्वारका निवासी आके मदद कराउणगे, जिन्हें सभा च मेरी लाज रखी आपां उसनूं याद करिए, ओह ही अपनियां मदतां करनगे, फिर ये तो हुण लड़ नूं प्यारा तेरी आग्या तेरा धर्म जांदा किवें करिए। तां द्रौपदी ने बैठ के सुरती ला के द्वारका दे विच कृष्ण महाराज नूं याद करदी है, ऐ भैया शस्त्र चलदे है, किले च असीं वड़े हैं, धर्म पुत्र का धर्म टुटदा है, तू किसे हिसाब किताब के नाल साडियां अर्जां सुन के सानू बाहर कढ़ दे। द्रौपदी कूकदी है कृष्ण नूं याद करदी, देखा भला कैसी करदी। नहीं बोलिया भीमना हुआ सदाइया वाग, नीवी पाके रोमदा रिहा आग्या मांग, ओ लाली सूर
ਤੀ ਬੈਠ ਦਰਾਵਤਾ ਨੇ ਆਕੇ ਰਾਕਿਸ਼ਾ ਕਰੋ ਗੋਪਾਲ ਪਈਆ ਓ ਜਦੋਂ ਲਾਕਿਸ਼ਾ ਪਾਵਨ ਨੂੰ ਅੱਗ ਲੱਗੀ ਪਾਂਡੋ ਦਿੱਤੇ ਸੀ ਵਿਚੋ ਨ ਕਾਂਗਲ ਪਈਆ ਉਹ ਸਾਨੂੰ ਕੱਢਤਾ ਸ਼ਸਤਰਾਂ ਚਲਦਿਆਂ ਤੋਂ ਤੇਰੇ ਨਾਮ ਦੀ ਫੇਰੂ ਮੈਂ ਮਾਲ ਪਈਆ ਉਹ ਤੇਰੇ ਬਿਨਾਂ ਛੜਾ ਦੂਗਾ ਕੌਣ ਆ ਗਿਆ ਫਾਸੇ ਫੰਦੇ ਦੇ ਵਿੱਚ ਮਾਰਾਂਗਲ ਪਈਆ ਉਹ ਕੱਟਿਆ ਜਾਊ ਪਰਵਾਸ ਇਕਬਾਲ ਸਿੰਘਾ ਤੇਰਾ ਸਾਲ ਜੇ ਰਹੋਗੇ ਨਾਲ ਪਈਆ ਐ ਭਰਾਤਾ ਸਾਡਾ ਬਨਵਾਸ ਤਾਂ ਫੇਰ ਹੀ ਕੱਟੇ ਜਾਊ ਜੇ ਸਾਡੇ ਨਾਲ ਹੀ 13 ਸਾਲ ਫਿਰੋਂਗੇ ਵੇਖ ਸਭਾ ਚ ਤੂੰ ਮੇਰੀ ਲਾਜ ਰੱਖੀ ਸ਼ਾਸਤਰਾ ਚੱਲਦਾ ਜੋ ਸਾਨੂੰ ਇੱਥੇ ਆ ਕੇ ਕੱਢ ਦੇ ਫਸੇ ਫੰਦੇ ਦੇ ਵਿੱਚ ਮਰਾਲ ਭਈਆ ਜਿਹੜਾ ਜਾਲ ਉਹਦੇ ਚ ਹੰਸ ਫਸ ਗਏ ਤੇਰੇ ਬਿਨਾਂ ਨਹੀਂ ਨਿਕਲਦੇ ਇਹ ਜਦੋਂ ਦ੍ਰੋਪਦੀ ਨੇ ਕੂਕ ਮਾਰੀ ਭਗਵਾਨ ਨੂੰ ਦੁਆਰਕਾ ਚ ਸੁਣੀ ਭਗਵਾਨ ਅਚੇਤ ਹੋ ਕੇ ਬੈਠ ਗਏ ਕਾਲ ਇੰਦਰੀ ਸੱਤ ਭਾਵਾਂ ਰੁਕਮਣੀ ਜਾਮਾ ਮੰਤਰੀ ਭਦਰਾਂ ਸਾਰੀਆਂ ਮਹਾਰਾਜ ਤੁਸੀਂ ਇਹ ਚਾਨ ਕੈਸੇ ਉੱਠੇ ਪਿਆਰੀ ਕਿਹਾ ਜੋ ਪਾਂਡੂ ਹਮਾਰੀ ਭੂਆ ਕੇ ਹਮਾਰੀ ਫੁੱਫੀ ਕੇ ਪੁੱਤਰ ਹੈ ਇਸ ਵੇਲੇ ਦਰਯੋਧ ਕਪਟੀ ਉਹਨਾਂ ਨੂੰ ਕਿਲੇ 'ਚ ਬਲੀ ਬੈਠਾ ਹੈ ਉਹ ਦਾਵ ਹਾਰ ਚੁੱਕੇ ਧਰਮ ਪੁੱਤਰ ਦਾ ਧਰਮ ਟੁੱਟਦਾ ਹੈ ਇਸ ਵਾਸਤੇ ਉਹਨਾਂ ਦੀ ਰਕਸ਼ਾ ਕਰਨ ਵਾਸਤੇ ਮੈਨੂੰ ਆਵਾਜ਼ ਵੱਜੀ ਜਦੋਂ ਭਗਵਾਨ ਨੂੰ ਆਵਾਜ਼ ਵੱਜੀ ਤਾਂ ਉਹਨੇ ਨਾਰਦ ਜੀ ਬੁਲਾਏ ਕਿ ਉਹ ਨਾਰਦ ਭਰਮਣਾ ਕਰਦੇ ਨਾ ਸਾਰੇ ਬ੍ਰਹਿਮੰਡ ਨੂੰ ਨਸਾਚਰਾਂ ਨੂੰ ਨਾਰਦ ਜੀ ਖਪਾਉਂਦੇ ਹੈ ਉਹਨੂੰ ਜਾ ਕੇ ਸੁਨੇਹਾ ਦਿੰਦੇ ਹੈ ਉਹਦੇ ਅੰਦਰ ਅਰਥ ਪੈਦਾ ਕਰਦੇ ਯਾਰ ਕ੍ਰਿਸ਼ਨ ਐਂ ਕਰਦਾ ਫਿਰਦਾ ਉਹ ਫਿਰ ਨਸਾਚਰ ਉੱਬੜਦਾ ਜਰਾ ਸਿੰਘ ਨੂੰ ਜਾ ਕੇ ਕਹਿੰਦੇ ਯਾਰ ਉਹ ਜਿਹੜਾ ਇੱਕ ਗੁੱਜਰ ਹੈ ਮੂਲੀ ਉਹਦੇ ਨਾਲ ਕੋਈ ਲੜਦਾ ਕੋਈ ਨਹੀਂ ਉਹਦਾ ਵਹਿਮ ਖਾਉਣ ਪੈਂਦਾ ਸਿਸਪਾਲ ਨੂੰ ਜਾ ਕੇ ਬਾਲਾਸੁਰ ਨੂੰ ਜਾ ਕੇ ਨਾਰਦ ਜੀ ਸਭ ਸੁਨੇਹੇ ਦਿੰਦੇ ਹੈ ਇਹ ਵੀ ਨਾਰਦ ਜੀ ਵੀ ਅਵਤਾਰ ਹੈ ਅਵਤਾਰਾਂ ਦੇ ਵਿੱਚ ਲਿਖੇ 24 ਤਰ੍ਹਾਂ ਨਾਰਦ ਜੀ ਤਾਂ ਹੁਣ ਨਾਰਦ ਜੀ ਨੂੰ ਸੱਦ ਕੇ ਭਗਵਾਨ ਕ੍ਰਿਸ਼ਨ ਕਹਿੰਦੇ ਆ ਨਾਰਦ ਉਸ ਕਿਲੇ ਦੇ ਵਿੱਚ ਪਾਂਡੂ ਬਲੇ ਹੋਏ ਹੈ ਭੀਮ ਸੈਨ ਦਾ ਪੁੱਤਰ ਜਿਸਕਾ ਨਾਮ ਘਟੋਤਕੱਚ ਹੈ ਉਹ ਤਲਾਬ 'ਤੇ ਰਹਿੰਦਾ ਹੈ ਹੜੰਬੀ ਦਾ ਪੁੱਤਰ ਹੈ ਨਾ ਹੜੰਬੀ ਦੇ ਪੇਟੋਂ ਪੈਦਾ ਹੋਇਆ ਕਟਨ ਕਟਾ ਉਸ ਨੇ ਸ਼ਾਦੀ ਕਰਾਈ ਕਟੰਕ ਟਾ ਮੁਰਦੈਤ ਦੀ ਲੜਕੀ ਮੁਰ ਨਾਮ ਹੈ ਮੁਰ ਬੜਾ ਬਰੀ ਸੀ ਉਹਦੇ 3 ਕਿਲੇ ਸੀ ਆਕਾਸ ਮਾਰਗ ਦੇ ਵਿੱਚ ਚਾਂਦੀ ਦਾ ਸਵਰਨ ਦਾ ਤਾਂਬੇ ਦਾ ਬੜੇ ਬੜੇ ਸ਼ੂਰਮੇ ਨੂੰ ਮਾਰ ਕੇ ਆਕਾਸ ਮੇ ਜਾ ਕੇ ਮੁਰਦੈਤ ਛਪ ਜਾਂਦਾ ਸੀ ਉਹਨਾਂ ਕਿਲਿਆਂ 'ਚੋਂ ਨਹੀਂ ਥਿਉਂਦਾ ਸੀ ਫਿਰ ਉਹ ਕ੍ਰਿਸ਼ਨ ਭਗਵਾਨ ਨੇ ਕਿਲੇ ਤੋੜੇ ਭੰਨੇ ਫਿਰ ਉਹ ਮੁਰ ਮਾਰਿਆ ਮੁਰਦੇ ਮਾਰਨੇ ਕਰਕੇ ਮੁਰਾਰੀ ਕਹਿਣਾ ਸੀ ਭਗਵਾਨ ਨੂੰ ਮੁਰ ਨਾਮ ਦੈਤਾ ਨਾ ਅਰੀ ਨਾਮ ਦੁਸ਼ਮਣ ਦਾ ਮੁਰਾਰੀ ਕਿ ਮੁਰ ਕੇ ਅਰੀ ਦੁਸ਼ਮਣ ਤਾਂ ਫਿਰ ਉਹਦੀ ਲੜਕੀ ਤੋਂ ਮੋਰ ਮਾਰਿਆ ਗਿਆ ਉਹਦੀ ਲੜਕੀ ਦਾ ਨਾਮ ਮਹਾਂਭਾਰਤ ਨੇ ਕਟਨ ਕਟਾ ਸ਼ਬਦ ਲਿਖਿਆ ਮੋਰਵੀ ਵੀ ਲਿਖਿਆ ਤਾਂ ਉਹ ਲੜਕੀ ਆਪਦੇ ਪਿਓ ਦਾ ਬਦਲਾ ਲੈਣ ਵਾਸਤੇ ਆਈ ਕ੍ਰਿਸ਼ਨ ਨਾਲ ਲੜਨ ਵਾਸਤੇ ਉਹਦੇ ਦੁਰਗਾ ਪ੍ਰਸਿੱਧ ਸੀ ਮਗਰ ਆਦਿ ਸ਼ਕਤੀ ਲੱਗੀ ਖੋਖਰੀ ਦੇ ਨਾਲ ਲੜਦੀ ਸੀ ਖੋਖਰੀ ਕਹਿੰਦੇ ਢਾਂਗੀ ਨੂੰ ਢਾਂਗੀ ਫੜੀ ਆ ਢਾਂਗੀ ਦੇ ਨਾਲ ਛਾਂਕਦੀ ਸੀ ਤਾਂ ਭਗਵਾਨ ਜਾਣ ਕੇ ਪ੍ਰਸਤ ਹੋ ਗਏ ਫਿਰ ਘਟੋਤਕੱਚ ਨੂੰ ਕਹਿਣ ਲੱਗੇ ਭੀਮ ਦੇ ਪੁੱਤਰ ਨੂੰ ਉਹਦਾ ਤੂੰ ਵੀ ਬੜਾ ਬਲਵਾਨ ਹੈ ਉਹ ਲੜਕੀ ਬੜੀ ਬਲਵਾਨ ਹੈ ਮੁਰਦਾਇਤ ਦੀ ਜੇ ਤੁਹਾਡੀ ਸ਼ਾਦੀ ਹੋ ਜਾਏ ਤਾਂ ਬੜਾ ਲੜਕਾ ਬਲੀ ਪੈਦਾ ਹੋਵੇ ਤੂੰ ਉਸਦੇ ਨਾਲ ਸ਼ਾਦੀ ਕਰਨ ਜਾ ਉਹਦੇ ਪ੍ਰਣ ਹੈ ਦੋ ਵੀ ਇੱਕ ਦਾ ਕਿਸੇ ਦਾ ਪਰਸ਼ਨ ਮੇਰੇ ਮੂਹਰੇ ਅਰਜੇ ਨਾ ਦੱਸਿਆ ਜਾਵੇ ਮੈਂ ਉਸ ਨੂੰ ਪਤੀ ਧਾਰਨ ਕਰੂੰ ਇੱਕ ਜਿਹੜਾ ਮੈਂ ਯੁੱਧ 'ਚ ਮੈਨੂੰ ਜਿੱਤਰੇ ਮੈਂ ਉਹਨੂੰ ਕਰੂੰ ਫਿਰ ਘਟੋਤਕੱਚ ਜੀ ਗਏ ਤਾਂ ਘਟੋਤਕੱਚ ਨੇ ਉਹਦੀ ਬਾਂਦੀ ਨੂੰ ਕਿਹਾ ਵੀ ਮੈਂ ਲੜਨ ਵਾਸਤੇ ਆਇਆ ਪਰਸ਼ਨ ਪਾਉਣ ਵਾਸਤੇ ਆਇਆ ਜਿਹੜੀ ਤੇਰੀ ਕੰਨਿਆ ਹੈ ਜਿਸਦੀ ਤੂੰ ਸੇਵਾ ਕਰਦੀ ਉਹਨੂੰ ਬੁਲਾ ਤਾਂ ਉਹਨੇ ਜਾ ਕੇ ਕਹਿੰਦੀ ਮੋਰਵੀ ਇਹ ਕੋਈ ਨਸਾਚਰ ਕੱਟ ਤੌੜੇ ਜਿੱਦਾਂ ਉਹਦਾ ਸਿਰ ਹੈ ਅਤੇ ਕੱਚ ਜਿਹੜੇ ਕੰਨ ਹੈ ਕਿ ਤਾਂ ਜੁੰਡੇ ਖੜ੍ਹੇ ਉਹਦਾ ਘੜੋਚ ਕੱਚ ਨਾਮ ਨਹੀਂ ਹੈ ਘਟੋਤ ਕੱਚ ਘੱਟ ਨਾਮ ਹੈ ਘੜੇ ਦਾ ਜਿਹਦਾ ਘੜੇ ਜਿੱਦਾਂ ਸਿਰ ਹੈ ਅਤੇ ਕੱਚ ਜਿਹੜੇ ਕੰਨ ਤਾਂ ਅੱਗੇ ਘੜੇ ਜੈਸਾ ਸਿਰ ਹੈ ਉਹ ਕੋਈ ਤੇਰੇ ਨਾਲ ਪ੍ਰਸ਼ਨ ਉੱਤਰ ਕਰਨ ਵਾਸਤੇ ਆਇਆ ਯੁੱਧ ਕਰਨ ਵਾਸਤੇ ਵੀ ਆਇਆ ਉਹ ਫਿਰ ਜਿਹੜੀ ਕਟੰਕਟਾ ਸੀ ਉਹ ਫਰਾਈ ਮੂਰਖ ਇੱਥੇ ਬੜੇ ਬੜੇ ਰਾਜੇ ਮੈਨੇ ਪ੍ਰਸਤ ਕਰ ਲਏ ਮੈਂ ਕ੍ਰਿਸ਼ਨ ਪ੍ਰਸਤ ਕਰ ਲਿਆ ਤੂੰ ਹਮਾਰੇ ਸਾਥ ਕੈਸੇ ਜਿੱਤੇਗਾ ਵਾਦੇ ਜੀ ਮੈਨੂੰ ਵੀ ਪ੍ਰਸਤ ਕਰ ਲਓ ਪਹਿਲੇ ਤਾਂ ਮੈਂ ਪਰਸ਼ਨ ਪਾ ਕੋਈ ਐਸਾ ਕੋਈ ਪਰਸ਼ਨ ਵੀ ਮੈਥੋਂ ਦੱਸਿਆ ਨਾ ਜਾਵੇ ਮੈਂ ਫਿਰ ਹਰੂੰ ਫਿਰ ਯੁੱਧ ਕਰੂੰ ਵਾਲਾ ਪਰਸ਼ਨ ਪਾ ਦਿੰਦੇ ਹੈ ਵਾਲਾ ਇਹ ਕੋਈ ਕਾਮ ਆਤਰ ਇਸਤਰੀ ਕਾਮੀ ਪੁਰਸ਼ੀ ਉਹਦੀ ਇਸਤਰੀ ਮਰ ਗਈ
ਉਹਦੀ ਠੀਕ ਆ। ਉਹਦੀ ਲੜਕੀ ਸੀ ਛੋਟੀ ਜਿਹੀ, ਉਸ ਪੁਰਸ਼ ਦੀ ਉਹਨੇ ਪਾਲ ਲਈ। ਜਦੋਂ ਪਾਲ ਲਈ ਉਹ ਜੋਬਨ ਵਾਸਤਾ ਉਹਦੀ ਲੜਕੀ, ਉਸ ਲੜਕੀ ਨੂੰ ਉਹ ਕਾਮੀ ਪੁਰਸ਼ ਕਹਿੰਦਾ ਹੈ, ਇਹ ਲੜਕੀ ਤੂੰ ਸਾਡੇ ਗੁਆਂਢੀ ਦੀ ਸਾਡੇ ਪੜੋਸੀ ਦੀ ਲੜਕੀ ਸੀ, ਉਹ ਮੇਰੇ ਕੋਲ ਤੈਨੂੰ ਸਿੱਟ ਗਏ, ਮੈਂ ਤੈਨੂੰ ਪਾਲਿਆ, ਵੇਖ ਲਾ ਮਟਿਆਰ ਕਰਿਆ, ਹੁਣ ਤੇਰਾ ਇਹ ਹੱਕ ਆ ਮੇਰੇ ਨਾਲ ਸ਼ਾਦੀ ਕਰਾ। ਉਸ ਲੜਕੀ ਨੂੰ ਕੀ ਪਤਾ ਸੀ ਮੇਰਾ ਪਿਤਾ, ਉਹਨੇ ਆਖਿਆ ਵੀ ਇਸੇ ਤਰ੍ਹਾਂ ਮੈਨੂੰ ਪਾਲਿਆ ਹੋਣਾ। ਉਹ ਲੜਕੀ ਨਾਲ ਆਪਦੀ ਨਾਲ ਉਹਨੇ ਸ਼ਾਦੀ ਕਰਾ ਲਈ, ਫਿਰ ਉਸ ਦੇ ਪੇਟੋਂ ਇੱਕ ਲੜਕੀ ਪੈਦਾ ਹੋ ਗਈ। ਉਹ ਕਟੋਤਕਾ 'ਚ ਕਹਿੰਦਾ, ਹੁਣ ਦੱਸ ਉਹ ਲੜਕੀ ਉਸ ਪੁਰਸ਼ ਦੀ ਕੀ ਲੱਗੀ? ਉਹਦੇ ਦੋ ਵਾਰ ਰੱਖ ਲਈ ਨਾ ਪਰਸ਼ਨ ਦੇ, ਜੇ ਤਾਂ ਉਹ ਕਹਿੰਦੀ ਵੀ ਦੋਹਤੀ ਲੱਗੀ, ਫਿਰ ਤਾਂ ਕਹਿੰਦਾ ਉਹਦੀ ਲੜਕੀ ਸੀ ਦੋਹਤੀ ਕਿਵੇਂ ਲੱਗੀ? ਜੋ ਕਹਿੰਦਾ ਸੀ ਕਹਿੰਦੀ ਸੀ ਵੀ ਲੜਕੀ ਲੱਗੀ, ਫਿਰ ਉਹਦਾ ਦੋਹਤੀ ਦੋਹਤੀ ਬਣਾਉਂਦਾ ਵੀ ਧੀ ਦੀ ਧੀ ਸੀਗਾ। ਉਹ ਆਦੀ ਵੀ ਇਸ ਪਰਸ਼ਨ ਤੂੰ ਦੋ ਵਾਰ ਰੱਖ ਗਿਆ, ਇੱਕ ਮੈਂ ਦੱਸਦਾ ਦੂਜੇ ਵਾਰ ਲੰਘ ਜਾਏਗਾ, ਇਸ ਤਾਂ ਮੈਂ ਭ੍ਰਸ਼ਟ ਹੋ ਚੁੱਕੀ, ਹੁਣ ਹਮਾਰੇ ਸਾਥ ਯੁੱਧ ਕਰ। ਫਿਰ ਕਰੋਕਾ 'ਚ ਜੀ ਬੜਾ ਬਲ ਸੀ, ਇੱਕ ਤਾਂ ਹੜੰਬੀ ਦਾ ਪੁੱਤਰ ਸੀ, ਇੱਕ ਭੀਮ ਦਾ, ਯੁੱਧ ਦੇ ਵਿੱਚ ਵੀ ਹਰਾ ਲਈ। ਫਿਰ ਭਗਵਾਨ ਕੋਲ ਲਿਆ ਕੇ ਕਟੋਤਕਾ 'ਚ ਨੇ ਉਹਦੇ ਨਾਲ ਸ਼ਾਦੀ ਕਰੀ, ਉਸ ਦੇ ਪੇਟੋਂ ਫਿਰ ਬੱਬ ਬਰੀਕ ਜੀ ਪੈਦਾ ਹੋਏ, ਜਿਹੜਾ ਪਾਂਡਵਾਂ ਦੇ ਜੰਗ 'ਚ ਗਿਆ ਜਿਹਦੇ ਕੋਲ ਬਾਣ ਹੀ ਤਿੰਨ ਸੀ ਸਰ, ਇੱਕ ਬਾਣ ਦੇ ਨਾਲ ਪੱਤੇ ਛਾਣੇ। ਭੀਮ ਆ ਕੇ ਤਲਾਅ 'ਚ ਨਹਾਉਣ ਲੱਗ ਪਿਆ, ਤਲਾਅ 'ਤੇ ਉਹ ਰਹਿੰਦਾ ਸੀ ਮੁੰਡਾ, ਉਹ ਬੱਬ ਬਰੀਕ ਕਹਿੰਦਾ ਉਹ ਤਲਾਅ 'ਚੋਂ ਬਾਹਰ ਨਿਕਲ ਜਾ, ਇੱਥੇ ਮੇਰੇ ਮਾਤਾ ਪਿਤਾ ਰਹਿੰਦੇ, ਅਸੀਂ ਤਲਾਅ ਦੀ ਰਾਖੀ ਕਰਦੇ ਹਾਂ। ਭੀਮ ਵਿਦਿਆ ਹੀ ਨਾ ਵੀ ਮੈਨੂੰ ਕੌਣ ਹਿਲਾਉਣ ਵਾਲਾ, ਉਹ ਪੋਤਾ ਸੀ ਭੀਮ ਦਾ। ਉਹ ਆਹਦਾ ਯਾਰ ਮੈਂ ਇਹਦੀ ਤਰ੍ਹਾਂ ਬਹਿ ਗਿਆ, ਪਾਣੀ ਘਨਾਲੀ ਜਾਂਦਾ ਸਾਰਾ, ਅਸੀਂ ਮੈਂ ਤੈਨੂੰ ਆਹਦਾ ਵੀ ਬਾਹਰ ਨਿਕਲ ਜਾ। ਉਹ ਆਹਦਾ ਉਹ ਕੌਣ ਆ ਤੂੰ ਮੈਨੂੰ ਬਾਹਰ ਕਰਨ ਵਾਲਾ, ਮੈਂ ਇਸ਼ਨਾਨ ਕਰਦਾ। ਉਹ ਲੜਕੇ ਨੇ ਜਾ ਕੇ ਗਲੋਂ ਫੜ ਕੇ ਤਿਆਂ ਚੱਕ ਲਿਆ ਭੀਮ, ਅਤੇ ਸਮੁੰਦਰ ਦੇ ਵਿੱਚ ਸੁੱਟਣ ਲੱਗਿਆ। ਫਿਰ ਕ੍ਰਿਸ਼ਨ ਨੇ ਬਾਂਹ ਫੜ ਲਈ, ਉਹਦਾ ਐਡੀ ਨਰਾਦਗੀਆਂ ਕਰ, ਯਾਰ ਤੇਰਾ ਦਾਦਾ ਲੱਗਦਾ, ਤੇਰਾ ਬਾਬਾ ਹੈ ਇਹ। ਫਿਰ ਭੀਮ ਨੂੰ ਦੱਸਿਆ ਵੀ ਤੇਰਾ ਪੋਤਰਾ ਹੈ। ਉਹ ਕਟੋਤਕਾ 'ਚ ਭਗਵਾਨ ਕਹਿੰਦੇ ਤਲਾਬ ਦੇ ਉੱਤੇ ਰਹਿੰਦੇ ਹੈ, ਭੀਮ ਦਾ ਪੁੱਤਰਾ ਹੈ, ਉਹਨੂੰ ਜਾ ਕੇ ਸੁਨੇਹਾ ਦੇ ਦੇ ਵੀ ਤੇਰੇ ਚਾਚੇ ਤਾਏ ਕਿਲੇ ਦੇ ਵਿੱਚ ਵੜੇ ਬੈਠੇ ਹੈ, ਉਹ ਆ ਕੇ ਛਡਾਊ ਇੱਕ ਨਾਰ ਨੂੰ, ਭਗਵਾਨ ਇਹ ਸਾਰੀਆਂ ਗੱਲਾਂ ਸਮਝਾ ਰਹੇ ਹੈ, ਦੇਖਾਂ ਭਲਾ ਕੈਸੇ ਸਮਝਾ। ਅੰਤਰਮੁਖ ਹੋ ਦ੍ਰੋਪਦੀ ਮਾਧਵ ਰਹੀਤ ਕੂਕ ਸੁਣੀ ਭਗਵਾਨ ਨੇ ਨਾਰਦ ਲਿਆ ਬਲਾਏ, ਨਾਰਦ ਬਲਾ ਲਿਆ ਕੰਨ ਸ਼ਾਮਲੇ, ਸੁਣੋ ਰਿਸ਼ੀ ਰਾਜ ਜੀ ਤੁਹਾਡੇ ਤਾਈ ਬਹਿ ਗਏ ਨਹੀਂ ਸਾਨੂੰ ਕੰਮ ਨਹੀਂ ਤੇ ਸਮਾਰੋ ਕਾਜ ਜੀ, ਜੰਗਲਾਂ ਨੂੰ ਕਰੋ ਜਲ ਦੀ ਤਿਆਰੀ, ਐਸ ਨੀ ਗਮਾਰੋ ਮਾਰਦਾ, ਪਾਂਡਵਾਂ ਦੇ ਬਹਿ ਗਿਆ ਵਖਤ ਪਾਰੀ ਹੈ ਤੂੰ ਛੇਤੀ ਜਾਈ ਨਾਰਦਾ, ਕੌਰਵਾਂ ਨੇ ਪਾਲਿਆ ਕਿਲੇ ਨੂੰ ਘੇਰਾ ਹੈ ਤੇ ਹਥਿਆਰ ਚੱਲ ਦੇ, ਦੇ ਦੇਣਾ ਸੁਨੇਹਾ ਏ ਫਰਜ ਤੇਰਾ ਹੈ ਓਏ ਬੜੇ ਬੈਠੇ ਕੱਲ ਦੇ, ਧਰਮ ਪੁੱਤਰ ਨੂੰ ਬਣੀ ਲਚਾਰੀ ਹੈ ਨਹੀਂ ਧਰਮ ਹਾਰਦਾ, ਪਾਂਡਵਾਂ ਤੇ ਪੈ ਗਿਆ ਵਖਤ ਪਾਰੀ ਹੈ ਤੂੰ ਛੇਤੀ ਜਾਈ ਨਾਰਦਾ, ਰਹਿਮ ਦਾ ਤਲਾਬ ਤੇ ਕਟੋਤ ਕੱਚ ਜੀ ਤੇ ਪੁੱਤਰ ਭੀਮ ਦਾ, ਸੁਣ ਕੇ ਕਹਾਣੀ ਐਸੀ ਜਾਉ ਮੱਚ ਜੀ ਨਾ ਫੇਰ ਛੱਡੂ ਜੀਵ ਦਾ, ਕੰਕਰ ਸਰੂਪ ਮਹਾਬਾਲਕਾਰੀ ਆਓ ਪੁੱਤ ਬਾਲਕਾਰ ਦਾ, ਪਾਂਡਵਾਂ ਦੇ ਪੈ ਗਿਆ ਵਖਤ ਪਾਰੀ ਹੈ ਤੂੰ ਛੇਤੀ ਜਾਈ ਨਾਰਦਾ, ਮਾਰ ਤੂੰ ਫੌਜਾਂ ਮਾਣ ਜਾ ਹੜੰਬੇ ਦਾ ਬੋਲਣਗੇ ਹਾੜ ਜੀ, ਵੇਰਸ਼ਾਂ ਸਮਾਨ ਹੈ ਸਰੀਰ ਲੰਬੇ ਦਾ ਉਹ ਪਟਲੇ ਪਹਾੜ ਜੀ, ਕੌਰਵਾਂ ਦੀ ਫੌਜ ਦਾ ਬਰੂਸ਼ਕਾਰੀ ਆਓ ਵੇਖੀ ਤੂੰ ਖਲਾਰ ਦਾ, ਪਾਂਡਵਾਂ ਤੇ ਪੈ ਗਿਆ ਵਖਤ ਪਾਰੀ ਹੈ ਤੂੰ ਛੇਤੀ ਜਾਈ ਨਾਰਦਾ, ਕਾਰਵਾਂ ਨੂੰ ਲੈ ਜੂਗਾ ਦਲਾਂ ਚੋ ਚੱਕ ਕੇ ਦੇਰਾ ਨੀ ਲਗਾਉਣੀਆਂ, ਪੀਲੂਗਾ ਰਗਤ ਸਾਰਿਆਂ ਦਾ ਡੱਕ ਕੇ ਉਹ ਲੋਥਾ ਨੀ ਥਿਆਉਣੀਆਂ, ਬੈਠ ਕੇ ਗਨਾਰੀਆਂ ਉਹ ਪੁੱਤਾਂ ਦੇ ਪਿਆਰ ਦਾ, ਉਹ ਪੁੱਤਾਂ ਦੇ ਪਿਆਰ ਦਾ, ਪਾਂਡਵਾਂ ਤੇ ਪੈ ਗਿਆ ਵਖਤ ਪਾਰੀ ਹੈ ਤੂੰ ਛੇਤੀ ਜਾਈ ਨਾਰਦਾ, ਉਹ ਰਿਸ਼ੀ ਰਾਜ ਤੋਰ ਕਲਗਾ ਕੇ ਥਾਪੀ ਨੂੰ ਐਨ ਸਮਝਾ ਕੇ ਤੇ, ਅਕਬਾਲ ਸਿੰਘਾ ਤੂੰ ਸੁਣਾ ਦੇ ਕਾਪੀ ਨੂੰ ਮਨ ਚਿੱਤ ਲਾ ਕੇ ਤੇ, ਉਹ ਕਰੀਵੀ ਕਚਹਿਰੀ ਜੈਸੇ ਬਲ ਵਾਰੀ ਹੈ ਤੂੰ ਤੇ ਆਲਾ ਸ਼ਾਰਦਾ ਜੀ, ਤੂੰ ਤੇ ਆਲਾ ਸ਼ਾਰਦਾ, ਪਾਂਡਵਾਂ ਤੇ ਪੈ ਗਿਆ ਵਖਤ ਪਾਰੀ ਹੈ ਛੇਤੀ ਜਾਈ ਨਾਰਦਾ। ਇਹ ਭਗਵਾਨ ਨੇ ਨਾਰਦ ਨੂੰ ਸਿਖਾਇਆ। ਉਹ ਆਹਦਾ ਰਹਿਮ ਦਾ ਤਲਾਬ ਤੇ ਕਟੋਤ ਕੱਚ ਜੀ ਪੁੱਤੇ ਪੁੱਤਰ ਭੀਮ ਦਾ, ਸੁਣ ਕੇ ਕਹਾਣੀ ਐਸੀ ਜਾਊ ਮੱਚ ਜੀ ਨਾ ਕੋਈ ਛੱਡੂ ਜੀਣ ਦਾ, ਭਿਅੰਕਰ ਸਰੂਪ
महाबलकारी है जाऊ कलकार दा, उहदा बड़ा भयानक सरूप है। तू कहड़ा सुनेहा देवे, कौरवा ने पालिया किले नूं हे घेरा है ते हथियार चल दे, ਉਹ ਦੇ ਦੇਣਾ ਸੁਨੇਹਾ ਹੈ ਫਰਜ ਤੇਰਾ ਹੈ ਵੜੇ ਬੈਠੇ ਕੱਲ ਦੇ। ਧਰਮ ਪੁੱਤਰ ਨੂੰ ਬਣੀ ਲਚਾਰੀ ਹੈ ਨਹੀਂ ਧਰਮ ਹਾਰਦਾ, ਪਾਂਡੂਆਂ ਤੇ ਪੈ ਗਿਆ ਵਕਤ ਭਾਰੀ ਹੈ ਛੇਤੀ ਜਾਈ ਨਾਰਦਾ, ਮਾਰ ਦੂਗਾ ਫੌਜਾਂ ਭਾਣਜਾ ਹੜੰਬੇ ਦਾ ਬੋਲਣਗੇ ਹਾੜ ਜੀ, ਵਿਰਸ਼ਾਂ ਸਮਾਨ ਹੈ ਸਰੀਰ ਲੰਬੇ ਦਾ ਪੱਟਲੇ ਪਹਾੜ ਜੀ, ਉਹ ਜਾਣਦੀ ਨਾ ਝੱਲੀ ਉਹਦੀ ਕਲਕਾਰੀ ਹੈ ਪੁੱਤ ਬਲਕਾਰ ਦਾ, ਉਹਦਾ ਜੇ ਕਲਕਾਰੀ ਮਾਰ ਦੇ ਫੁੜਕ ਫੁੜਕ ਕੇ ਫੌਜਾਂ ਦੇ ਜਵਾਨ ਡਿੱਗ ਪੈਂਦੇ ਹੈ, ਐਸਾ ਭਿਆਨਕ ਰੂਪ ਹੈ। ਕੌਰਵਾਂ ਨੂੰ ਲੈ ਜੂਗਾ ਦਲਾਂ 'ਚੋਂ ਚੱਕ ਕੇ, ਦੇਰਾਂ ਨਹੀਂ ਲਗਾਉਣੀਆਂ, ਪੀਲੂਗਾ ਰਕਤ ਸਾਰਿਆਂ ਦਾ ਡੱਕ ਕੇ, ਉਹ ਲੋਥਾਂ ਨਹੀਂ ਥਿਆਉਣੀਆਂ, ਕਰੂ ਵੀ ਰੋਦਨ ਬੈਠ ਕੇ ਗੰਧਾਰੀ ਆ ਪੁੱਤਾਂ ਦੇ ਪਿਆਰ ਦਾ, ਉਹਨੇ ਲੋਥ ਹੀ ਨਹੀਂ ਕੋਈ ਰਹਿਣ ਦੇਣੀ। ਉਹਨਾਂ ਦੀ ਜਿਹੜੀ ਮਾਂ ਹੈ ਬਹਿ ਬਹਿ ਕੇ ਆਪਦੀਆਂ ਪੁੱਤਾਂ ਦੀਆਂ ਲੋਥਾਂ ਨੂੰ ਯਾਦ ਕਰ ਕਰਕੇ ਰੋਊਗੀ, ਜਾਂ ਇਹ ਸੁਨੇਹਾ ਦੇ ਦੇ ਭਗਵਾਨ ਦੇ ਕਹੇ ਤੋਂ ਨਾਰ ਜੀ ਲੈ ਕੇ ਤਾਰ ਬਿਨਾਂ ਆਕਾਸ਼ ਮਾਰਗ ਨੇ ਚੜ ਗਏ, ਜਾਂ ਵਹਿੰਦੇ ਹੈ। ਉਹ ਹੁਕਮ ਸੀ ਨਾ ਉਹਨੂੰ ਕਿ ਰਿਸ਼ੀਆਂ ਲੋਕਾਂ ਨੇ ਪਾਈ ਜਲ ਪੀਣਾ, ਭੀਮਸੈਨ ਛੱਡਿਆ ਸੀ ਨਾ ਉੱਥੇ ਹੜੰਬੀ ਨੂੰ ਅਤੇ ਕਟੋਕਚ ਨੂੰ, ਪਹਿਲਾਂ ਪਾਲਣ ਕਰਿਆ ਸੀ ਮੈਂ ਤੇਰੇ ਨਾਲ ਸ਼ਾਦੀ ਤਾਂ ਕਰ ਸਕਦਾ ਹੈ, ਤੇਰੀ ਸੰਤਾਨ ਅਤੇ ਤੈਨੂੰ ਮੈਂ ਕਿਸੇ ਨਗਰ 'ਚ ਨਹੀਂ ਲਿਜਾਣਾ। ਫਿਰ ਉਹ ਹੜੰਬੀ ਨੇ ਕਿਹਾ ਮਹਾਰਾਜ ਕੋਈ ਨਹੀਂ, ਹਮਾਰੇ ਸਾਥ ਸ਼ਾਦੀ ਕਰੋ, ਜਿਸ ਤਰ੍ਹਾਂ ਤੁਹਾਡਾ ਹੁਕਮ ਹੋਊ ਅਸੀਂ ਉੱਥੇ ਰਹਾਂਗੇ। ਤਾਂ ਫਿਰ ਜਦੋਂ ਵਿਰਾਟ ਕੋਲ ਚਲੇ ਗਏ, ਫਿਰ ਕਿਹਾ ਵੀ ਇਸ ਤਲਾਅ ਦੇ ਉੱਤੇ ਤੁਸੀਂ ਰਹੋ, ਰਿਸ਼ੀ ਲੋਕ ਜਲ ਪੀਂਦੇ ਆ, ਖਰਾਬ ਨਾ ਕਰਨ ਦੇ ਹੋ। ਉਹ ਕੱਚ ਸੀ, ਉਹ ਸਾਰੇ ਤਲਾਅ ਦੇ ਉੱਤੇ ਢੱਕਣ ਨੂੰ ਪਿਆ ਸੀ ਕਿ ਕੋਈ ਜਨਾਵਰ ਨਾ ਬਿੱਠ ਕਰਦੇ, ਐਡਾ ਅੰਕਾਰ ਕਰਕੇ ਸਾਰੇ ਤਲਾਅ ਨੂੰ ਢੱਕੀ ਬੈਠਾ ਸੀ। ਉਹ ਖੜੇ ਸੀ ਤਾਂ ਗੋਡਿਆਂ ਤੇ ਗਿਰਜਾਂ ਬੈਠੀਆਂ ਸੀ, ਗਿਰਜਾਂ ਨੂੰ ਇਹ ਭੁਲੇਖਾ ਪੈਂਦਾ ਸੀ ਕੋਈ ਦਰਖਤ ਹੈ, ਉਹਦੇ ਡਾਹਣੇ ਹੈ। ਵਿਧੀ ਕਾ ਪੁੱਤਰ ਤੇ ਉੱਤੇ ਆਇਆ ਬੇਦਨੀ ਤੇ, ਦੇਖਿਆ ਜਾਂ ਘਟੋਤ ਕੱਚ ਪਿਆ ਹੈ ਤਲਾਬ ਤੇ, ਬੈਠੀਆਂ ਹੈ ਗਿਰ ਜਾਂ ਬਿਰਸ਼ਮ ਨੂੰ ਗੋਡਿਆਂ ਤੇ, ਬਿੱਠਾ ਨਹੀਂ ਦੇਵਦਾ ਡਿੱਗਣ ਫਿਰ ਆਪ ਤੇ, ਐਸੇ ਦਸਿਆ ਜੋ ਪਹਾੜ ਹੋਤਾ ਕਜਲੇ ਕਾ, ਲਾਲ ਲਾਲ ਨੈਣ ਲਾਲੀ ਹੁੰਦੀ ਜੋ ਸ਼ਰਾਬ ਤੇ, ਫਿਰ ਕੇ ਛਪੇਰੇ ਸਾਰੇ ਦੇਖਿਆ ਇਕਬਾਲ ਸਿੰਘਾਂ ਬੈਠ ਕੇ, ਰਿਸ਼ੀ ਨੇ ਠੋਲਾ ਮਾਰਿਆ ਰਬਾਬ ਤੇ। ਵਿਧੀ ਬ੍ਰਹਮਾ ਦਾ ਪੁੱਤਰ ਆਕਾਸ਼ ਚ ਉਤਰਿਆ ਆ, ਚਾਹ ਕੀ ਵੇਲਾ ਸਾਰੇ ਤਲਾਬ ਦੇ ਉੱਤੇ ਤਾਂ ਪਿਆ, ਗਿਰਜਾਂ ਦਰਖਤ ਦੇ ਭੁਲੇਖੇ ਗੋਡਿਆਂ ਤੇ ਬੈਠੀਆਂ, ਲਾਲ ਲਾਲ ਨੈਣ ਲਾਲੀ ਹੁੰਦੀ ਜੋ ਸ਼ਰਾਬ ਤੇ, ਲਾਲ ਲਾਲ ਨੇਤਰਾ ਘਟੋ ਕੱਚ ਜੇ, ਜਿਵੇਂ ਸੰਤਰਾ ਸ਼ਰਾਬ ਹੁੰਦੀ ਹੈ, ਫਿਰ ਕੇ ਛਪੇਰੇ ਸਾਰੇ ਦੇਖਿਆ ਇਕਬਾਲ ਸਿੰਘਾਂ ਬੈਠ ਕੇ, ਰਿਸ਼ੀ ਨੇ ਠੋਲਾ ਮਾਰਿਆ ਰਬਾਬ ਤੇ, ਸੁਤਾਰ ਸੀ ਕੋਲੇ ਚਾਰ ਛਪੇਰੇ, ਵੇਖ ਕੇ ਸੁਤਾਰ ਵਜਾਉਣ ਲੱਗਿਆ। ਜਦੋਂ ਵੱਜ ਪਈ ਸਤਾਰ, ਉੱਠਿਆ ਭੀਮ ਦਾ ਕੁਮਾਰ, ਰਾਗ ਛੇੜਿਆ ਮਲਾਰ ਬੜੀ ਪ੍ਰੇਮ ਤੇ ਵਜਾਉਂਦਾ ਹੈ, ਸਾਰੇ ਉੱਡ ਕੇ ਜਨੌਰ ਜਦੋਂ ਉੱਠਿਆ ਹੈ ਭੌਰ, ਪੈਂਦੇ ਰੰਗ ਦੇ ਜੌਹਰ ਰਿਸ਼ੀ ਰਾਜਵੰਨੀ ਆਉਂਦਾ ਹੈ, ਜੈਸੇ ਪੋਤਾ ਸੌਣਦਾ ਸੀ ਐਸੇ ਪੋਤਾ ਪਾਉਂਦਾ, ਤਲਾਬ ਛੋੜ ਤਾਉਂਦਾ ਹੈ, ਦੋਵੇਂ ਜੋੜ ਲੈਣ ਹੱਥ, ਲਾਇਆ ਚਰਨਾ ਤੇ ਮਾਥ, ਤੇ ਸੁਣਾਓ ਕੋਈ ਗਾਥ ਰਿਸ਼ੀ ਰਾਜ ਸੇ ਬੁਲਾਉਂਦਾ। ਜਦੋਂ ਹੱਲਿਆ ਉੱਠਿਆ ਉਹ ਜਨਾਵਰਾਂ ਨੇ ਆਖਿਆ ਇਹਦਾ ਕੋਈ ਸਾਚਰ ਹੈ, ਆਪਾਂ ਤਾਂ ਦਰਖਤ ਦੇ ਭੁਲੇਖੇ ਇਹਨਾਂ ਦੇ ਬੈਠੇ ਸੀ, ਜਿਵੇਂ ਕਜਲੇ ਦਾ ਪਹਾੜ ਹੁੰਦਾ ਇਸ ਤਰ੍ਹਾਂ ਟੋਲੇ ਖਾਂਦਾ, ਰਿਸ਼ੀ ਨਾਰ ਜੀ ਨਹੀਂ ਆ ਰਿਹਾ। ਹਾਂ ਮਹਾਰਾਜ ਸੁਣਾਓ। ਉਹ ਵੀ ਰਾਗੀ ਸੀ, ਉਹਨੂੰ ਬੜੇ ਕਰਨ ਆਉਂਦੇ ਸੀ, ਆਹ ਤਾਂ ਮਾੜਾ ਬੜੇ ਸਤੇ ਨਾ ਮਲਾਰ ਦੇ, ਸੁਣ ਲਈ ਜਾਂਦੇ ਤੁਸੀਂ, ਪ੍ਰੇਮ ਨਾਲ ਸੁਣਾਓ। ਉਹ ਆਹਦਾ ਭਾਈ ਤੈਨੂੰ ਰਾਗ ਸੁਣਾਉਣ ਵਾਸਤੇ ਨਹੀਂ ਮੈਂ ਆਇਆ, ਮੈਂ ਇਹ ਸਾਜ ਸੁਣਾਉਣ ਵਾਸਤੇ ਨਹੀਂ ਆਇਆ, ਤੈਨੂੰ ਸੁਨੇਹਾ ਦੇਣ ਆਇਆ ਇੱਕ। ਉਹ ਮਹਾਰਾਜ ਕਿਹੜਾ ਸੁਨੇਹਾ? ਤੇਰੇ ਚਾਚੇ ਤਾਏ ਉਸ ਕਿਲੇ ਦੇ ਵਿੱਚ ਉਹਨਾਂ ਨੂੰ ਬਨਵਾਸ ਦੇਤਾ ਕੌਰਵਾਂ ਨੇ, ਜੂਆ ਜਿੱਤ ਲਿਆ ਅਤੇ ਹੁਣ ਉਹ ਕਿਲੇ 'ਚ ਵੜੇ ਬੈਠੇ ਹੈ, ਹਥਿਆਰ ਚੱਲਦੇ ਹੈ, ਖਣੀ ਬਿੰਦ ਦੇ ਖਣੀ ਘੜੀ ਦੇ ਹੈ, ਮੈਨੂੰ ਭਗਵਾਨ ਕ੍ਰਿਸ਼ਨ ਨੇ ਕਿਹਾ ਅਤੇ ਤੂੰ ਜਾ ਕੇ ਉਹਨਾਂ ਨੂੰ ਉਸ ਕਿਲੇ 'ਚੋਂ ਕੱਢ, ਇਹ ਨਾਰਜੀ ਸੁਨੇਹਾ ਦਿੰਦੇ ਹੈ। ਜਦੋਂ ਇਹ ਬਾਤ ਸੁਣ ਲਈ ਕਟੋਤ ਕੱਚ ਨੇ ਸ਼ਾਮਰਾ ਬਾਲਣ, ਜੈਸੇ ਕਜਲੇ ਦਾ ਪਹਾੜ ਹੁੰਦਾ ਹੈ, ਚਾਰ ਚਾਰ ਯੋਜਨ ਮੇਂ ਬਾਹਾਂ, ਸੋਲਾਂ ਸੋਲਾਂ ਕੋ ਲੰਮੀਆਂ ਬਾਹਾਂ ਕਰ ਲਈਆਂ ਅਤੇ ਆਕਾਸ਼ ਮਾਰਗ ਨੂੰ ਜਦੋਂ ਉੱਡਿਆ, ਆਰਨ ਜਿਹੜਾ ਸਾਰਥੀ ਹੈ ਸੂਰੀ ਦਾ ਰਥ ਆਕਣ ਵਾਲਾ ਉਹ ਡਰ ਜਾਂਦਾ ਹੈ, ਘੋੜਾ ਪਿਛਾਂ ਮੁੜਦਾ ਹੈ, ਪਰ ਕਟੋਤ ਕੱਚ ਜੀ ਕਹਿੰਦੇ ਤੁਸੀਂ ਡਰੋ ਨਹੀਂ, ਮੈਂ ਤੁਹਾਡੇ ਘੋੜੇ ਨੂੰ ਨਿਕਲਣ ਵਾਸਤੇ ਨਹੀਂ ਆਉਂਦਾ, ਮੈਂ ਤਾਂ ਆਪਦੇ ਚਾਚੇ ਤਾਇਆਂ ਨੂੰ ਛਡਾਉਣ ਵਾਸਤੇ ਜਾਂਦਾ,
एक महाबली शूरमा हड़म्बी दे पेटो पैदा होया। भीम दा लड़का कठोतका चाहते चाचे ताया नूं छुड़ाउण वास्ते जांदा, देखा भला कैसे जांदा। भीम कुंवर को वीर ना सभी सनातन पांडु केरे किले में तू जाई तत्काल। वो ऐसी सुन के खबर शेर बुके अबावर केड़ा आ गया जबर केरा पाया किसने मेरे चाचे ताया नू सताया किसने। चंगा देख के सगल चढ़ा उड के गगन मूरे क्रोध दिया गल जाम दिया मच दी गूंज पैंदी आउंदी है कटोत कच दी। वो जैसे कजले दा सैल कर लिया शामरा बरन देख कंब गया यारन फिर लग पिया डरन फिका हो गया रंगी जीवी देख के स्वरूप रोक लिया तो रंगी जीवी। ओ जैसे कजले का साल आया पुखन के गल देख के दे गया दल जान नहीं बच दी गूंज पैंदी आउंदी है कटोत कच दी। ओ पूजा लम्मियां बनाइयां कई योजना में आईयां देखी करदा सफाइया जे हुक्म ला दिता मैंने अगे कर बन को तवा दिता। मेरे पिता नु सताया मैनू दिल तो पलाया कीने आगे केरा पाया सीस पावी नच दी गूंज पैंदी आउंदी है कटोत कच दी। आले जू पर्वत उठा के सिखू सारिया ते जाके राज भाग नू दबा के इथे फेर आऊंगा ओ आग्या जो मेरे पिता दी नवाऊंगा। चंदा बड़ी होई पंजे पांडो जांदे रोई झूठ मारना नी कोई गल लिखू सच दी मैं गल लिखू सच दी गूंज पैंदी आउंदी है कटोत कच दी। ऐसी सुन के खबर शेर बुकिया बावर केड़ा आ गया जबरो घेरा पाया किसने मेरे चाचे ताया नू सताया किसने। ऐसा कौन बलवान मेरे पिता नू मेरे चाचे ताया नू सताया। बाफर चढ़ गया ऐसा देख के सगन चंगा देख के सगन चढ़िया उठ के गगन मूरे क्रोध दी अगन जाम दिया मच दी गूंज पैंदी आउंदी आ कटोत कच दी। कीता शामरा बरन देख कंब गया अरन ऐसा लग पिया डरन फिका हो गया रंग जी देख के ते उन्हूं मोड़ लिया तुरंग जी तुरंग उच्च सर्वे दे मूहरे हक्कां वास्ते बैठा ना ओ अरन सारथी सूर दा रासी जिहड़ा ओ अरन डर गया जिहड़ा पिंगला घोड़े नूं आकड़ ला ओ सूरजा दा कोई निकलू आ कौण दा सच पछाण मुड़ चल। जैसे कजले का सैल आया पूखन के गैल पूखन नाम भी सूरे दा जैसे कजले का सैल आया पूखन के गैल देख के ते गया डैल जान नहीं बचदी गूंज पैंदी आउंदी आ कटोत कच दी। फौजा लम्मियां बणाईयां ओ वस्तार छोटा भी कर लैंदा सी वड्डा भी बना लैंदा सी। फौजा लम्मियां बणाईयां कई योजना में आईयां देखी करदा सफाइयां जे हुक्म ला दिता ओ मैंने अगे कर बन को तवा दिता। चार चार योजना में बाहां लम्मियां करके सुरमे दे पहाड़ वांगू आकाश में चढ़ गया। आधा लै जू पर्वत उठा के मैं इत्थों पहाड़ पटना किले के दाले तो कौरव होए खड़े उन्होंने सिट के सारे दल दें पर नहीं नीति नहीं है पहला उन्होंने पूछिए कि क्यों थोनू बढ़िया की कारण होया। लघु रूप धार के क्यों बार बंद करे ना कौरवों के उन्हें आख्या कि मैनू वेख ना लैन कि भज ना जा मैनू वेख के छोटा जि रूप करके बन लग जा तो फिर दल देंगे सारे छोटा रूप करके ते जा नमस्ते करी जो नमस्ते करी उत्थे विभू रूप जो बनाया द्रौपदी ने कदे वेख्या नहीं सी द्रौपदी तो पहला पैदा होया सी। द्रौपदी डर गई मूर्छित हो गई तां भीमा ने उठाई द्रौपदी तू डरना ये तो अपना ही मुंडा है मेरा मुंडा तर पुत्र कहिंदा भीम दा लड़का है नसाचरनी दे पेटो पैदा होया बड़ा बलवान आपां नूं कढ़न वास्ते आया। हो महाराज तुसी सुनाओ मैनू बुलाया आज जे कौरव बार च खड़े है मैं दर्ड दिया मैनू एडा सरूप बनाना आंदा मैं इन्हां दे उत्ते चढ़ के पैरां नाल दर्ड दूंगा ते पर्वत पड़ पड़ के
मैं टकरा टकरा के पर्वतों के भेड़ कराना है। बहुत साचर मैंने अगे बन च मारते है, मेरा संग्राम होना रहता है। मैंने बना ने बन उजाड़ते एक धर्म पुत्र मूहे आग्या दिता लड़न वास्ते, कहता देखा भला कैसे कहते वड़ गया उस मकान में जा की थी पर वो सुन के कंकारा जी करोद हो गया, प्यान का स्वरूप करके खड़ो गया। संजो अशूर मीद तेड़ में पर्वता दे पट के करा दे पेड़ में, ओ हुंदा रहिंदा मेरा संग्राम बन में, कंब देन साचेर तमाम बन मैं। ओ मार दिते कई कार में बरेड़ मैं, ओ कार में बरेड़ मैं, पर्वता दे पट के करा दे पेड़ मैं। मेरे नाल मल कुश्ती नहीं कर दे, देख के स्वरूप भज जांदे डर दे। उंदा मूठा पन दिंदा मार के चपेड़ मैं, पर्वता दे पट के करा दे पेड़ मैं। आग्या तू दे दे जे असानू परखना है, नाले मैनू आउंदी विद्या कर खणा। चल जू गगन कोई शेर शेर मैं, पर्वता दे पट के करा दे पेड़ मैं। ओया जू असमानो बकराल बनके हा, बकराल बनके वड़ जू दलां दे विच काल बनके। तेरा शास्त्र छड़ा दू जदों आ गया नेड़ मैं, ओ जदों आ गया नेड़ मैं, पर्वता दे पट के करा दे पेड़ मैं। फौजा लै अथेली सन मैं, मौत दी चढ़ा दू सारिया नू जन मैं। तेनू कोई रज के वखाऊ गेड़ मैं, पर्वता दे पट के करा दे पेड़ मैं। लग जे हुक्म हुन तेरा ताया जी, मैं फिर दा कदों दा लहू दा ते आया जीवी। ओह अग वाले सिंगा देऊ गान मेड़ मैं, ओ देऊ गान मेड़ मैं, कौरता दे पट के करारिया पेड़ मैं। सुन के ककारा जी क्रोध हो गया, ध्यान के स्वरूप करके खड़ो गया। कसिया संजोआ शूरमे दे तेड़ मैं, पर्वता दे पट के करा गया पेड़ मैं। ओ हुंदा रहिंदा मेरा संग्राम बन मैं, कंब दे नसाचर तमाम बन मैं, मार दिते कई काल में बरेड़ मैं। ता जी मेरा ता रोज दी रोज नसाचरा दे नाल युद्ध हुंदा है। मैं ता बड़े बड़े जिहड़े बरेड़ सी नसाचर, ओ मारते मेरे नाल मल कुश्ती नहीं करदे, देख के सरूप भज जांदे डरदे। ओ बूथा भन दिंदा मार के चपेड़ मैं, आंदा मैनू दाग नहीं आउंदे है, धौन भन दिंदा पट के अखेड़ मैं। आदा करके मोड़ा लकों चक के सिर पर ने भी मैं मारना, मेरे नाल मल तो मेरे नेड़े नहीं आउंदे। नसाचर मैं बड़े मारे, आजू असमानो बकराल बन के आसमान च मैं लघु रूप होके चढ़ जू। तो उदो बकराल हो गए कईया कोहां में सरूप लैके, वर जू आगा दलों के विच काल बन के। जिवें महावीर जी ने मेघनाथ हस्ते पाया, वो शुक्रिया जी तो बाग पट्टन गया, उन्हें चक के उस मेघनाथ ने हथ से पा लिया। हथ से बाग उन्हें विभु अंकार कर लिया, आकाश में चोटी ला ली। मेघनाथ ने फिर वो सिर पर हथ से पूरा की लगना सी, ऐ महावीर जी ने हथ से तर लिया भी फकर तोड़िए। उन्होंने उठ खड़े हथ से बैठा मेघनाथ, उठ खड़ा बह जा थले, फिर वो बह जाता है। वह जिमें कीड़ी का बच्चा उन्हें ऐ लगता महावीर के हथ से, वह ऐ बना लू हनुमान वागू सरूप बना के इन्हों लतड़ू कीड़िया की तरह, ये कीड़िया की तरह हो जाएंगे, मैं उठ की तरह आ जू तो पैर तर तर के इन्हों मार दू, मर जू मर दूंगा फौजा लै हथेली सन मैं, वह मौत भी चढ़ा दू सारू जन्म मैं। आ जड़िया फौजा मैं दोह हथा के सन च लैके ना ऐ ऐदा सरूप बनाऊ ऐ तरड़ दू, लै जू दुर्योधन नूं उठा के मैं मारूंगा फरश नाल पटका के मैं, वो भाइयां नालों जान कढ दूं नखेड़ मैं। आ दुर्योधन मैं नूं फड़ के लै जाना आप दे तला ते, ते मैं कपड़े की तरह पटक दू, लत्तां तोड़ दूं इहदियां, ते इहदे भाइयां नूं थोड़े दा किरिया करम भी नहीं होना, गुप्त मारना है। लग जे हुकम हुण तेरा ताया जी, वो फिरदा कदों दा लहू दा ते आया जी, नौहां नाल लऊं चमड़ी अधेड़ मैं,
ਕੌਲਾਂ ਦੀ ਚਮੜੀ ਨਾਲ ਉਹਨਾਂ ਨਹਾਉਣ ਦੇ ਨਾਲ। ਇਕਬਾਲ ਸਿੰਘਾ ਤੇਰੀ ਦੇਰ ਪਾਤਾ ਜੀ, ਜਾ ਕੇ ਲਈਏ ਕੌਲਾਂ ਨੂੰ। ਹੁਣ ਤੂੰ ਦੇਵੇ ਕੌਲਾਂ ਜਿਹੜੇ ਜੰਮ ਜੰਮ ਕੇ ਢੇਰ ਲਾਏ ਪਿਆ ਮੈਂ ਨਵੇੜ ਦਿਆਂ। ਤਾਂ ਧਰਮ ਪੁੱਤਰ ਕਹਿੰਦਾ, ਬੇਟਾ ਇਹ ਤਾਂ ਬਾਤ ਨਹੀਂ ਹੈ ਕਿ ਜੇ ਲੜਨੀ ਹੋਵੇ ਬੈਠ ਰਹੇ ਹਮਰੇ ਸਭ ਭਾਈ, ਕਰਨੀ ਹੋਵੇ ਜੇ ਬੇਟਾ ਲੜਾਈ, ਜੇ ਲੜਾਈ ਕਰਨੀ ਹੋਵੇ ਤੋ ਹਮਾਰੇ ਭਾਈ ਬੈਠੇ ਹੈ। ਜੇ ਨਹੀਂ ਸਮਾਂ ਕ੍ਰੋਧ ਕਰਨ ਕੀ, ਪ੍ਰਤਿਗਿਆ ਟੁੱਟ ਰਹੀ ਪਰਨ ਕੀ। ਇਹ ਤਾਂ ਸਮਾਂ ਕ੍ਰੋਧ ਕਰਨ ਕਾ ਨਹੀਂ ਹੈ, ਮੇਰੀ ਪ੍ਰਤਿਗਿਆ ਟੁੱਟਦੀ ਹੈ। ਜੇ ਫਿਰ ਕਰਨੀ ਹੋਵੇ ਲੜਾਈ, ਬੈਠ ਰਹੇ ਹਮਰੇ ਸਭ ਭਾਈ। ਯੁੱਧ ਕਰਨ ਤੋਂ ਮਸਾਂ ਹਟਾਏ, ਨਹੀਂ ਤੋ ਦੇਤੇ ਸ਼ੋਰ ਮਚਾਏ। ਇਹ ਬੇਟਾ ਤੁਮਰਾ ਹੈ ਸਬਤਾ, ਇਸ ਕੋ ਆਕਰ ਕਾਲ ਨੀ ਕਪਤਾ। ਧਰਮ ਪੁੱਤਰ ਕਹਿੰਦਾ, ਮੇਰੇ ਭਰਾ ਹੀ ਲੜਨ ਵਾਸਤੇ ਬੜੇ ਸਮਰੱਥ ਹੈ, ਤੈਨੂੰ ਅਸੀਂ ਗਾਂ ਦੇ ਮੁੰਡੇ ਨੂੰ ਨੀ ਲੜਨ ਆਉਂਦੇ ਸੀ। ਆ ਬੇਟਾ ਤੁਮਰਾ ਹੈ ਸਬਤਾ, ਸਬਤਾ ਪਿਤਾ ਭੀਮ ਨੀ ਹੱਥ ਕਰਕੇ ਆਦਾ ਧਰਮ ਪੁੱਤਰ। ਆ ਬੇਟਾ ਤੁਮਰਾ ਹੈ ਸਬਤਾ, ਇਸ ਕੋ ਆਕਰ ਕਾਲ ਨੀ ਕਪਤਾ। ਇਹਦੇ ਨੇੜੇ ਤਾਂ ਕਾਲ ਵੀ ਨੀ ਆਉਂਦਾ। ਇਹ ਲੜ ਲੈ ਤੋ ਫਿਰ ਮਸਾਂ ਹਟਾਏ, ਨਹੀਂ ਤੋ ਦੇਤੇ ਫੌਜ ਖਪਾਏ। ਇਹਦੇ ਅੰਦਰ ਮੈਂ ਗਿਆਨ ਦੀ ਜੋਤ ਜਗਾਈ, ਤਾਂ ਜੇ ਬੈਠਾ ਗੁਰਜ ਨਹੀਂ ਉਠਾਈ। ਇਹਦੇ ਅੰਦਰ ਮੈਂ ਗਿਆਨ ਦੀ ਜੋਤ ਜਗਾਈ ਵੀ ਲੜਨਾ ਠੀਕ ਨਹੀਂ, ਤੇ ਤਾਂ ਇਹ ਗਦਾ ਲਈ ਬੈਠਾ। ਜੇ ਬੇਟਾ ਤੁਮਰਾ ਹੈ ਚਾਚਾ, ਯੁੱਧ ਕਰਨ ਕੇ ਲੀਏ ਤਮਾਚਾ। ਅੱਜ ਨਵੀਂ ਹੱਥ ਕਰਕੇ ਤਰਫ ਪੁੱਤ ਕਹਿੰਦਾ, ਆ ਬੇਟਾ ਕਿ ਤੇਰਾ ਚਾਚਾ ਹੈ, ਯੁੱਧ ਕਰਨ ਕੇ ਲੀਏ ਤਮਾਚਾ। ਯੁੱਧ ਕਰਨ ਨੂੰ ਪੰਨਗ ਕਾਲਾ, ਇਸਗੇ ਧਨ ਧਸਗੇ ਬਾਣ ਪਤਾਲਾ। ਇਹ ਤਾਂ ਕਾਲਾ ਨਾਗ ਹੈ, ਯੁੱਧ ਨੂੰ ਜਿੰਨੇ ਨੂੰ ਅਸਰਾਉਂਦੇ ਹੈ, ਦ੍ਰੋਣਾਚਾਰਜ ਤੋਂ ਪਾਸੇ ਵੀ ਨੇ ਗ੍ਰਹਿਣ ਕਰੇ ਹੈ, ਪਸ਼ੂਪਤੀ ਅਸਤਰ ਇਹਨੇ ਸ਼ੰਕਰ ਜੀ ਕੋਲੋਂ ਲਿਆ। ਪਸ਼ੂਪਤੀ ਅਸਤਰ ਹੈ ਨਾ ਜਿਹੜਾ, ਉਹ ਦ੍ਰੋਣਾਚਾਰਜ ਦੇ ਯਾਦ ਨਹੀਂ ਹੈ, ਇਹ ਅਰਜਨ ਕੇ ਯਾਦ ਹੈ। ਬਰਮ ਆਸਰੇ ਦੇ ਕੋਲੇ ਹੈ, ਪਸ਼ੂਪਤੀ ਆਸਰੇ ਦੇ ਕੋਲੇ ਹੈ, ਨਾਰਾਇਣ ਆਸਰੇ ਦੇ ਕੋਲੇ ਹੈ। ਜੇ ਬੇਟਾ ਤੁਮਰਾ ਹੈ ਚਾਚਾ, ਯੁੱਧ ਕਰਨ ਕੇ ਲੀਏ ਤਮਾਚਾ। ਕ੍ਰੋਧ ਕਰਨ ਨੂੰ ਪੰਨਗ ਕਾਲਾ, ਇਸਗੇ ਧਸਗੇ ਬਾਣ ਪਤਾਲਾ। ਇਹਦੇ ਪਤਾਲ ਮੇ ਬਾਣ ਧਸਗੇ ਜੇ ਲੜਾਉਣਾ ਹੋਵੇ ਤਾਂ ਮੈਂ ਇਸ ਨੂੰ ਲਾ ਸਕਦਾ। ਹਾਂ ਹੁਣ ਬੇਟਾ ਸਾਡੇ ਤੇ ਇਹ ਕਿਰਪਾ ਕਰ ਵੀ ਸਾਨੂੰ ਇੱਥੋਂ ਕੱਢ ਕੇ ਲੈ ਚੱਲ। ਜੇ ਤੂੰ ਲੜਨਾ ਹੋਇਆ ਤੈਨੂੰ ਮਗਰਲੇ ਵੱਡੇ ਯੁੱਧ 'ਚ ਅਸੀਂ ਸੱਦਾਂਗੇ। ਉਦੋਂ 18 ਛੂਣੀਆਂ ਕੁਰੂਖੇਤਰ ਮੇ ਇਕੱਠੀਆਂ ਹੋਣਗੀਆਂ, ਫਿਰ ਤੂੰ ਆਪਦਾ ਚਾਹ ਲਾ ਲਈ। ਦੂਜੇ ਨਾਲ ਲੜਨਾ ਨਾ ਕਹਿੰਦਾ ਭੇਦ ਹੈ, ਉਹਦੇ ਵਿੱਚ ਪਰਮਾਤਮਾ ਦਾ ਭੇਦ ਹੈ, ਪਰ ਬੰਦੇ ਨੂੰ ਤਾਂ ਕੋਈ ਆਮ ਦੀ ਤਜਾਈ ਨਾ। ਬੇਟਾ ਇਹਨਾਂ ਨਾਲ ਕਰਨੀ ਲੜਾਈ ਨਾ, ਕੌਰਵ ਹਮਾਰੇ ਫਿਰ ਸਕੇ ਭਾਈ ਹੈ। ਘੇਰਾ ਫਿਰ ਪਾਉਂਦਿਆਂ ਨੂੰ ਸ਼ਰਮ ਆਈ ਹੈ, ਇਹ ਘੇਰਾ ਪਾਉਂਦਿਆਂ ਨੂੰ ਸ਼ਰਮ ਨਹੀਂ ਆਈ, ਸਕੇ ਸਾਡੇ ਭਰਾ ਹੈ, ਪਰ ਇਹਨਾਂ ਨੂੰ ਤਜਾਈ ਨਹੀਂ ਹੈ, ਇਹਨਾਂ ਨੂੰ ਪਤਾ ਨਹੀਂ। ਬੜੇ ਬੜੇ ਔਲੀਏ ਕਹਾ ਕੇ ਤੁਰ ਗਏ, ਕਾਲ ਮੂਹਰੇ ਨੀਵੀਆਂ ਨੂੰ ਪਾ ਕੇ ਤੁਰ ਗਏ, ਉਹ ਲਾਉਂਦੇ ਸੀ ਜਿਹੜੇ ਟੱਕਰ ਖੁਦਾਈ ਨਾ। ਬੇਟਾ ਇਹਨਾਂ ਨਾਲ ਕਰਨੀ ਲੜਾਈ ਨਾ, ਸੋਹਣੇ ਰੰਗ ਵਾਲਾ ਕਲਰਾਂ 'ਚ ਸਿੱਟੀ ਦਾ ਕਰਦਾ ਇਹ ਮਾਨਕੀ ਬੁਰਜ ਮਿੱਟੀ ਦਾ, ਉਹ ਰੇਸ਼ਮਾਂ ਦੇ ਚੀਰ ਜਾਮਣੇ ਹੰਢਾਈ ਨਾ। ਬੇਟਾ ਇਹਨਾਂ ਨਾਲ ਕਰਨੀ ਲੜਾਈ ਨਾ, ਕਿਸੇ ਢੰਗ ਨਾਲ ਇੱਥੋਂ ਲੈ ਜਾ ਕੱਢ ਕੇ, ਤੇ ਮੁੜਿਆ ਹੀ ਸਾਨੂੰ ਕਾਨਣ ਮੇ ਛੱਡ ਕੇ। ਇਕਬਾਲ ਸਿੰਘਾ ਦੇਮਣੀ ਦਿਖਾਈ ਨਾ, ਬੇਟਾ ਇਹਨਾਂ ਨਾਲ ਕਰਨੀ ਲੜਾਈ ਨਾ, ਦੂਜੇ ਨਾਲ ਲੜਨਾ ਨਾ ਕਹਿੰਦਾ ਵੇਦ ਹੈ। ਧਰਮ ਪੁੱਤ ਨੇ ਐਡਾ ਗਿਆਨ ਦਿੱਤਾ ਵੀ ਦੂਜੇ ਨਾਲ ਲੜਨਾ ਤਾਂ ਵੇਦ ਹੀ ਨਹੀਂ ਕਹਿੰਦਾ, ਕਿਉਂ ਉਹਦੇ ਵਿੱਚ ਪਰਮਾਤਮਾ ਦਾ ਭੇਦ ਹੈ, ਉਹਦੇ 'ਚ ਵੀ ਪਰਮਾਤਮਾ ਦੀ ਜੋਤ ਹੈ ਜਿਹਨੇ ਲੜਨਾ ਤੇ ਆਲਦੇਵ ਜੀ ਹੈ। ਫਿਰ ਉਹ ਲੜਦਾ ਕਿਹਦੇ ਨਾਲ ਹੈ, ਉਹ ਤਾਂ ਭਗਵਾਨ ਨੂੰ ਬੁਰਾ ਸਮਝਿਆ, ਸਾਰੀ ਜੋਤ ਉਸਨੇ ਹੈ, ਸਾਰੇ ਜੀਵਾਂ ਮੇਂ ਹੈ। ਹਾਂ ਤੂੰ ਸਾਨੂੰ ਕਿਸੇ ਢੰਗ ਨਾਲ ਕੱਢ ਕੇ ਲੈ ਜਾ, ਕਾਨਣ ਬਣ ਮੇ ਸਾਨੂੰ ਛੋੜਿਆ, ਫਿਰ ਜੇ ਲੜਨਾ ਤੇਰੀ ਇੱਛਾ ਪੂਰੀ ਕਰ ਦਿਆਂਗੇ। ਤਾਂ ਹੁਣ ਆਪਣੇ ਭਾਈ ਸਾਹਿਬ ਗਿਆਨੀ ਸਾਹਿਬ ਜੀ ਆਪਦੀ ਗੱਦੀ ਲਗਾ ਲੈਣ, ਉਹਨਾਂ ਨੇ ਵੀ ਕਥਾ ਸੁਣਾਉਣੀ ਹੈ। ਛੰਦ ਬਸ ਇੱਕੋ ਹੀ ਰਹਿ ਗਿਆ, ਉਹ ਭੀਮ ਦਾ ਲੜਕਾ ਜਿਹੜਾ ਕਟੋਕਾ 'ਚ, ਉਹਦਾ ਵੀ ਮੇਰੀ ਤਾਂ ਸਮਝ ਇਹ ਸੀ, ਪਾਲਣ ਕਰਕੇ ਤੁਰਿਆ ਤਲਾਬ ਤੋਂ ਮੈਂ, ਹੁਣ ਮਾਰੇ ਬਗੈਰ ਹੁਣ ਜਾਣਨਾ ਨਹੀਂ, ਪਾਲਣ ਹੋਊਗਾ ਤਾਂ ਤੁਹਾਡਾ ਹੋਊ, ਮੇਰਾ ਕੋਈ ਪਾਲਣ ਨਹੀਂ ਹੈ। ਮੈਨੂੰ ਹੁਕਮ ਦੇਵੇ ਮੈਂ ਸਾਰੀ ਸੈਨਾ ਦਲ ਦਿੰਦਾ। ਉਹ ਕਹਿੰਦੇ ਬੇਟਾ ਨਹੀਂ, ਲੜਨ ਦਾ ਤਾਂ ਹੁਕਮ ਨਹੀਂ ਹੈ, ਲੜਾਈ ਤਾਂ ਕਰਨੀ ਨਹੀਂ ਜਦ ਤੱਕ ਅਸੀਂ ਬਨਵਾਸ ਕੱਟਣਾ, ਉਦੋਂ ਬਾਅਦ ਵੀ ਅਸੀਂ ਨਾਰਾਜ਼ ਮੰਗਾਂਗੇ, ਜੇ ਨਾ ਦਿੱਤਾ ਤਾਂ ਫਿਰ ਕੁਛ ਸੋਚਾਂਗੇ, ਲੜਾਈ ਨਹੀਂ ਕਰਨੀ।
ਤਾਂ ਉਹਦਾ ਹੁਣ ਕੱਢਣ ਦਾ ਪ੍ਰਯੋਜਨਾ ਤੁਹਾਡਾ ਵੀ ਸਾਨੂੰ ਲੈ ਚੱਲੇ ਤਾਂ ਮਾਂ ਬਾਈ ਹੈ ਮੈਨੂੰ ਗੱਲ ਹਾਂ ਬੇਟਾ ਇੱਥੋਂ ਕੱਢ ਕਿਸੇ ਹਿਸਾਬ ਨਾਲ ਤਾਂ ਘਟੋਤਕੱਚ ਜੀ ਬੜਾ ਉੱਚਾ ਲੰਮਾ ਸ਼੍ਰੀ ਕਰ ਲੈਂਦੇ ਪੰਜੇ ਪਾਂਡਵਾਂ ਨੂੰ ਉੱਤੇ ਚੜ੍ਹਾ ਲੈਂਦੇ ਨਾਲੇ ਦਰੋਪਦੀ ਨੂੰ ਚੜ੍ਹਾ ਲੈਂਦੇ ਹੈ ਅਤੇ ਐਸਾ ਤੂਫਾਨ ਛੱਡਦੇ ਹੈ ਹਨੇਰੀ ਛੱਡਦੇ ਹੈ ਵਿੱਚ ਕਣੀਆਂ ਪੈਂਦੀਆਂ ਹੈ ਕਿ ਉਹ ਬਾਰ ਦੇ ਮੂਹਰੋਂ ਜਿਵੇਂ ਕਿਲੇ ਦੇ ਨਾਲੇ ਆਸ ਮਾਰਗ ਮੇ ਜਾ ਕੇ ਇਹ ਸੁਨੇਹਾ ਦਾ ਉਹ ਦੁਰਯੋਧਨ ਮੈਂ ਆਪਦੇ ਚਾਚਾ ਤੈਨੂੰ ਲਿਜਾਣਾ ਹੈ ਪਰ ਕਿਤੇ ਸਮਾਂ ਪੈ ਗਿਆ ਮੈਂ ਤੇਰਾ ਰੱਤ ਪੀਣੂ ਬਹਿ ਕੇ ਇਹ ਘਟੋਤਕੱਚ ਜੀ ਪਾਂਡਵਾਂ ਨੂੰ ਕੱਢ ਕੇ ਹੁਣ ਬਨਵਾਸ ਕਾਮਕ ਬਨਵੇਂ ਕਾਮਕ ਬਨਵੇਂ ਉਤਾਰ ਕੇ ਇਦੂ ਗਾਂ ਸਭਾ ਪਰਵ ਇਹ ਪਿਛਾਂ ਖਤਮ ਹੈ ਇਦੂ ਗਾਂ ਬਨ ਪਰਵ ਹੈ ਬਨ ਕਰ ਦੋ ਗਾਂ ਵਿਰਾਟ ਪਰਵ ਹੈ ਆਹ ਹੀ ਕਵਿਤਾ ਹੈ ਅਤੇ ਘਟੋਤਕੱਚ ਜੀ ਪਾਂਡਵਾਂ ਨੂੰ ਉੱਤੇ ਚਲਾ ਕੇ ਆਕਾਸ਼ ਮਾਰ ਮੈਂ ਉੱਡ ਕੇ ਕਾਮਕ ਬਨਵੇਂ ਛੱਡਦੇ ਜਾ ਕੇ ਦੇਖਾ ਭਲਾ ਕੈਸੇ ਚੜ੍ਹਦੇ ਵਿਭੂ ਰੂਪ ਕੋ ਤਾਰਿਆ ਮਾਇਆ ਲਈ ਫਲਾਏ ਪੰਜ ਭਾਈ ਦਰੋਵਤਾ ਉੱਪਰ ਲੀਏ ਬਹਾਏ ਉਹ ਮਾਇਆ ਦਾ ਤੂਫਾਨ ਵੀਰ ਨੇ ਚਲਾ ਦਿੱਤਾ ਜਿੱਥੇ ਫੌਜਾਂ ਕਾਣੀਆਂ ਵੇਤਰਾਂ ਦੇ ਮੂਹਰੇ ਜੀ ਹਨੇਰਾ ਪਾ ਦਿੱਤਾ ਵਿੱਚ ਪੈਣ ਕਾਣੀਆਂ ਉਹ ਕਹਿੰਦਾ ਦੁਰਯੋਧਨ ਨੂੰ ਲਲਕਾਰ ਕੇ ਲਗੇ ਤੇ ਛੱਡੂ ਜੀਵਦਾ ਲਗੇ ਤੇ ਛੱਡੂ ਜੀਵਦਾ ਉੱਡ ਗਿਆ ਕਿਲੇ ਚ ਪੌਣ ਰੂਪ ਤਾਰ ਜੈਸੇ ਹੁੰਦਾ ਭੀਮਦਾ ਉੱਡ ਗਿਆ ਕਿਲੇ ਚ ਪੌਣ ਰੂਪ ਤਾਰ ਕੇ ਉਹ ਬਾਰ ਜੰਦ ਭੀਮਦਾ ਹੋ ਗਿਆ ਚਲੈਣ ਜੇ ਫਿੱਕਾ ਹੋ ਗਿਆ ਸਾਰਾ ਦਲ ਖਾ ਗਿਆ ਉਸੇ ਵੇਲੇ ਖਾਲੀ ਫੇਰ ਰੂਪ ਹੋ ਗਿਆ ਜੀ ਅਸਮਾਨ ਚੜ ਗਿਆ ਉਹ ਚੱਲਿਆ ਨਾ ਜੋਰ ਹਟ ਗਏ ਨਹਾਰ ਕੇ ਉਹ ਕੀਤੀ ਵੀ ਸਕੀਮ ਦਾ ਉਹ ਕੀਤੀ ਵੀ ਸਕੀਮ ਦਾ ਉੱਡ ਗਿਆ ਕਿਲੇ ਚ ਪੌਣ ਰੂਪ ਤਾਰ ਕੇ ਉਹ ਫਰ ਜੰਦ ਭੀਮ ਦਾ ਉਹ ਤਾਰੀ ਬੰਨੀ ਜਾਂਦਾ ਵਾਂਗ ਜੀ ਜਹਾਜ ਕੇ ਸ਼ਹਿਰੋਂ ਬਾਹਰ ਲੈ ਗਿਆ ਤਾਇਆ ਜੀ ਕੀ ਘਰੋਂ ਲਾ ਕੇ ਦੇਸੀ ਰਾਜ ਤੇ ਉਹ ਭਾਰੀ ਖੋਵ ਰਹਿ ਗਿਆ ਉਹ ਦਿੰਦਾ ਜੇ ਹੁਕਮ ਕੀਤੇ ਥਾਪੀ ਮਾਰ ਕੇ ਉਹ ਮਹਿਰਾ ਗਤ ਭੀਮ ਦਾ ਉਹ ਮਹਿਰਾ ਗਤ ਪੀਮਦਾ ਉੱਡ ਗਿਆ ਕਿਲੇ ਚ ਪੌਣ ਰੂਪ ਤਾਰ ਕੇ ਉਹ ਫਰ ਜੰਦ ਪੀਮਦਾ ਉਹ ਛੋੜ ਚੱਲੇ ਫਿਰ ਰਾਜਧਾਨੀ ਸਗਰੀ ਬਾਤ ਹੈ ਵਰਮ ਦੀ ਛੋੜ ਚੱਲੇ ਆਪਦੀ ਜਨਮ ਨਗਰੀ ਉਹ ਖਾਤਰ ਧਰਮ ਦੀ ਉਹ ਦੇਖੋ ਕੈਸੇ ਰਾਜੇ ਥੰਮ ਸੰਸਾਰ ਕੇ ਕੀ ਫੇਰ ਬਣੂ ਨੀਮ ਦਾ ਕੀ ਫੇਰ ਬਣੂ ਨੀਮ ਦਾ ਉੱਡ ਗਿਆ ਕਿਲੇ ਚ ਪੌਣ ਰੂਪ ਤਾਰ ਕੇ ਫਰ ਜੰਦ ਪੀਮਦਾ ਉਹ ਕਰਦੀ ਹੈ ਤੇਜ ਰਫਤਾਰ ਵੀਰ ਨੂੰ ਤੇ ਘਟੋ ਕੱਚ ਨੇ ਝੂਠ ਨਹੀਂ ਕਹਿੰਦਾ ਅਕਬਾਰ ਵੀਰ ਨੂੰ ਗੱਲਾਂ ਸਭ ਸੱਚ ਨੇ ਉਹ ਬੈਠ ਗਿਆ ਵਿੱਚ ਬਲਾ ਦੇ ਉਤਾਰ ਕੇ ਉਹਨੇ ਨੀਰ ਥੀਮ ਦਾ ਉਹਨੇ ਨੀਰ ਥੀਮ ਦਾ ਉੱਡ ਗਿਆ ਕਿਲੇ ਚ ਪੌਣ ਰੂਪ ਤਾਰ ਕੇ ਫਰ ਜੰਦ ਭੀਮ ਦਾ ਐਸਾ ਤੂਫਾਨ ਛੱਡਿਆ ਮਾਇਆ ਦਾ ਵਿੱਚ ਹਨੇਰੀ ਵਿੱਚ ਕਣੀਆਂ ਬਾਰ ਸੀ ਜਿਹੜੇ ਵਿਹਲੇ ਕਰਤੇ ਕਈਆਂ ਸ਼ੂਰਮਿਆਂ ਦੇ ਮੱਥੇ ਭਿੜੇ ਪ੍ਰਿਥਵੀ ਤੇ ਗਿਰ ਗਏ ਉਹਨਾਂ ਥਾਣੀ ਲੈ ਕੇ ਚੜ੍ਹ ਗਿਆ ਆਕਾਸ਼ ਮਾਰਗ ਨੂੰ ਤਾਰੀ ਬੰਨੀ ਜਾਂਦਾ ਵਾਂਗ ਜੀ ਜਹਾਜ਼ ਦੇ ਸ਼ਹਿਰੋਂ ਬਾਹਰ ਲੈ ਗਿਆ ਉਹ ਤਾਇਆ ਕਿ ਜੀ ਕੀ ਕੌਰੋਂ ਲੱਗਦੇ ਸੀ ਰਾਜ ਦੇ ਉਪਾਰੀ ਖੋਬ ਰਹਿ ਗਿਆ ਦਿੰਦਾ ਜੇ ਹੁਕਮ ਕਿਤੇ ਥਾਪੀ ਮਾਰ ਕੇ ਉਹ ਮੈਂ ਰਗਤ ਪੀਂਦਾ ਤਾਇਆ ਤੂੰ ਮਾੜੀ ਗੱਲ ਕਰੀ ਜੇ ਕਿਤੇ ਮੇਰੀ ਢੂਹੀ ਥਾਪੀ ਮਾਰ ਕੇ ਮੈਨੂੰ ਹੁਕਮ ਦੇਂਦਾ ਮੈਂ ਕੌਰਵਾਂ ਨੂੰ ਇੱਕ ਨੂੰ ਨਹੀਂ ਛੱਡਦਾ ਸੀ ਚੁੱਕ ਲੈਂਦਾ ਟੀਟ ਬੋਟੀਆਂ ਹੋਈਆਂ ਟਿੱਬਿਆਂ 'ਤੇ ਚੁੱਕ ਦਿੰਦੇ ਛੋੜ ਚੱਲੇ ਰਾਜਧਾਨੀ ਫੇਰ ਸਗਰੀ ਬਾਤ ਹੈ ਵਰਮ ਦੀ ਛੋੜ ਚੱਲੇ ਆਪਦੀ ਜਨਮ ਨਗਰੀ ਉਹ ਖਾਤਰ ਧਰਮ ਦੀ ਦੇਖੋ ਕੈਸੇ ਰਾਜੇ ਥੰਮ ਸੰਸਾਰ ਕੇ ਕੀ ਫਿਰ ਬਣੂ ਨੀਮ ਦਾ ਉੱਡ ਗਿਆ ਕਿਲੇ 'ਚ ਪੌਣ ਰੂਪ ਤਾਰ ਕੇ ਫਰਜੰਦ ਪੀਣ ਦਾ ਤੁਰਗੇ ਨਸੀਸ ਕੋ ਨਵਾ ਕੇ ਜਲ ਜੀ ਮੁਰਗੇ ਨਸੀਸ ਕੋ ਨਵਾ ਕੇ ਜਲ ਜੀ ਫਿਰ ਵਗੇ ਜਲ ਜੀ ਦੇਗੇ ਨੇ ਸੁਨੇਹੇ ਸਮਝਾ ਕੇ ਚਾਚੇ ਨੂੰ ਕੀ ਵਧਾਉਣੀ ਗੱਲ ਜੀ ਉਹ ਰੋਂਦਾ ਬਹੁਤ ਨੈਣੋ ਨੀਰ ਡਾਰ ਕੇ ਪੁੱਤਰ ਹਕੀਮ ਦਾ ਇਹਦਾ ਕੀ ਅਰਥ ਹੋਇਆ ਰੋਂਦਾ ਬਹੁਤ ਨੈਣੋ ਨੀਰ ਡਾਰ ਕੇ ਪੁੱਤਰ ਹਕੀਮ ਦਾ ਕਾਫੀਆ ਨਹੀਂ ਮਨਾਇਆ ਐਵੇਂ ਉਹ ਹਕੀਮ ਦਾ ਪੁੱਤਰ ਕੌਣ ਹੈ ਨਕੁਲ ਅਸ਼ਨੀ ਕੁਮਾਰ ਦੇਵਤਿਆਂ ਦਾ ਵੈਦ ਹੈ ਨਾ ਹਕੀਮ ਹੈ ਨਕੁਲ ਰੋਂਦਾ ਜਾਂਦਾ ਕਿ ਰੋਂਦਾ ਬਹੁਤ ਨੈਣੋ ਨੀਰ ਡਾਰ ਕੇ ਪੁੱਤਰ ਹਕੀਮ ਦਾ ਉੱਡ ਗਿਆ ਕਿਲੇ ਚੋਂ ਪੌਣ ਰੂਪ ਤਾਰ ਕੇ ਫਰਜੰਦ ਭੀਮ ਦਾ ਕੱਟਦੀ ਆ ਵਾੜ ਜੀ ਘਟੋਤਕੱਚ ਨੇ
ਜਿਵੇਂ ਜਹਾਜ਼ ਜਾਂਦਾ ਇਸ ਤਰ੍ਹਾਂ ਤਾਰੀ ਬੰਨੀ ਜਾਂਦਾ। ਲਿਆ ਕੇ ਕਾਮਕ ਬਣ ਮੈਂ ਪੰਜੇ ਪਾਂਡੂ ਉਤਾਰ ਦਿੱਤੇ, ਫਿਰ ਬਹਿ ਕੇ ਰੋਣ ਲੱਗਿਆ, ਤਾਇਆ ਮੇਰੇ 'ਚ ਕ੍ਰੋਧ ਰਹਿ ਗਿਆ। ਵਾਲਾ ਕੋਈ ਨਹੀਂ, ਤੇਰੇ ਕ੍ਰੋਧ ਨੂੰ ਅਸੀਂ ਸ਼ਾਂਤ ਕਰ ਦਿਆਂਗੇ। ਬੇਟਾ ਮੈਂ ਤੈਨੂੰ ਸੀਸ ਦਿੰਦਾ, ਬੜੀ ਸ਼ਕਤ ਹੈ ਰਾਮ ਦੇ ਨਾਮ ਅੰਦਰ, ਤਰਦੇ ਦੇਖੇ ਮੈਂ ਆਪ ਪਖਾਨ। ਬੇਟਾ ਸਾਨੂੰ ਕੱਢ ਤਾ ਸ਼ਸਤਰਾਂ ਚੱਲਦਿਆਂ ਚੋਂ, ਤੇਰੇ ਜੈਸਾ ਨਾ ਕੋਈ ਬਲਵਾਨ। ਬੇਟਾ ਵੀਰ ਚੰਦਾ ਮੈਂ ਦੇਣ ਦਾ ਸੀਸ ਤੈਨੂੰ, ਉਹ ਤੇਰੀ ਦੇਹੀ ਦੀ ਹੋਜੂ ਕਲਿਆਣ। ਬੇਟਾ ਬੇਟਾ ਤੁਹਾਰੀ ਦੇਹੀ ਦੀ ਕਲਿਆਣ ਹੋਜੂ, ਉਸ ਤਰ੍ਹਾਂ ਤੇ ਜਾ ਕੇ ਰਾਮ ਨਾਮ ਜਪਿਆ ਕਰ। ਰਾਮ ਨਾਮ ਜਿੱਦਾਂ ਕੋਈ ਹੈ ਨਹੀਂ ਮੰਤਰ ਹੈ, ਜਪਣੇ ਦੇ ਵਿੱਚ ਇਹ ਬੜਾ ਸੁਤੰਤਰ ਹੈ, ਔਖਾ ਵੀ ਨਹੀਂ ਹੁੰਦਾ, ਬੜੇ ਅੱਖਰ ਨਹੀਂ ਲੱਗਦੇ। ਰਾਮ ਨਾਮ ਜਿੱਦਾਂ ਮੰਤਰ ਨਹੀਂ, ਇਹਦਾ ਭਜਨ ਕਰ, ਤੇਰੀ ਦੇਹੀ ਦੀ ਕਲਿਆਣ ਹੋਜੂ। ਜਿਹਨੇ ਸਾਨੂੰ ਕਿਲੇ ਚੋਂ ਕੱਢ ਕੇ ਲਿਆਂਦਾ ਹੈ, ਅਤੇ ਗਾਹਾਂ ਅਸੀਂ ਵੱਡਾ ਯੁੱਧ ਕਰਾਂਗੇ, ਉਹਦੇ ਵਿੱਚ ਤੈਨੂੰ ਬੁਲਾਵਾਂਗੇ। ਹੁਣ ਤੂੰ ਉਸ ਤਲਾਹ 'ਤੇ ਚਲਿਆ ਜਾ, ਮੱਥਾ ਟੇਕ ਕੇ ਲਓ ਤਾਇਆ ਜੀ, ਭੁੱਲ ਨਾ ਜਾਇਓ, ਮੈਨੂੰ ਯੁੱਧ ਕਰਨ ਦੀ ਬੜੀ ਆਸ਼ਾ। ਜਦੋਂ ਯੁੱਧ ਕਰਿਆ ਮੈਨੂੰ ਵਿੱਚ ਸੱਦਿਓ, ਅਤੇ ਜਨੌਰਾਂ ਦੀ ਤਰ੍ਹਾਂ ਅਡਾਰੀਆਂ ਮਾਰ ਕੇ ਉਸ ਤਲਾਬ ਦੇ ਉੱਤੇ ਆ ਕੇ ਰਹਿਣ ਲੱਗਿਆ। ਰਿਸ਼ੀ ਵੈਸ਼ਨ ਭਾਨ ਜੀ ਕਹਿੰਦੇ, ਜਿਹੜਾ ਸਭਾ ਪਰਵ ਹੈ ਐ ਰਾਜਾ ਜਨਮੇਜਾ, ਇਹ ਪੂਰਨ ਹੋ ਚੁੱਕਾ ਹੈ। ਇਹ ਦੂ ਗਾਹਾਂ ਬਨ ਪਰਵ ਹੈ, ਉਹ ਦੂ ਗਾਹਾਂ ਵਿਰਾਟ ਪਰਵ ਹੈ। ਇਹ ਤੈਨੂੰ ਫਿਰ ਕਥਾ ਫੇਰ ਕਿਤੇ ਸੁਣਾਵਾਂਗੇ। ਲਓ ਇੱਕ ਕਵਿਤਾ ਹੁਣ ਹੋਰ ਸੁਣਾਈਏ। ਬੜਾ ਹੈ ਚਰਜ ਮਿੱਟੀ ਦੇ ਖਲਾਉਣੇ ਦਾ, ਇਹ ਬੋਲਦਾ ਕਿਵੇਂ? ਇਹ ਤੈਨੂੰ ਨੂੰ ਗਿਆਨੀ ਸਾਹਿਬ ਜੀ ਆ ਜਾਣਗੇ, ਆਪਦੀ ਗੱਦੀ ਲਾ ਲੈਣਗੇ ਕਿ ਇਹ ਮਿੱਟੀ ਦਾ ਖਿਡਾਉਣਾ, ਇਹਦੇ 'ਚ ਕੀ ਚੀਜ਼ ਬੋਲਦੀ ਹੈ, ਕਿਵੇਂ ਇਹ ਬਣਾਇਆ, ਕਿਵੇਂ ਇਹਦੀਆਂ ਦੀਵਾਰਾਂ ਕੱਚੀਆਂ, ਕਿਵੇਂ ਸਾਜ਼ ਵੱਜਦਾ ਹੈ। ਜਿਵੇਂ ਹੁੰਦੀ ਪੂਤਲੀ ਅੱਗੇ ਲੀਰਾਂ ਦੀ, ਉਹ ਲੀਰਾਂ ਦੀ ਪੂਤਲੀ ਦੇ ਖੇਡੇ ਅਸੀਂ ਵੇਖੇ ਆ, ਹੁਣ ਤਾਂ ਹੈ ਨਹੀਂ, ਉਹਨੂੰ ਪੂਤਲੀਆਂ ਦਾ ਖੇੜਾ ਬੋਲਦੇ। ਉਹਨਾਂ ਨੇ ਆ ਕੇ ਚਾਦਰਾਂ ਵਲ ਕੇ ਵੜ ਲੈਣੀ, ਅਤੇ ਦੂਜੇ ਪਾਸੇ ਟੋਕਰੀਆਂ ਰੱਖ ਲੈਣੀਆਂ ਪੂਤਲੀਆਂ ਦੀਆਂ। ਹੁੰਦੀਆਂ ਸੀ ਉਹ ਲੀਰਾਂ ਦੀਆਂ, ਹੁੰਦੀਆਂ ਸੀ ਬੰਦਿਆਂ ਦੀਆਂ ਫੋਟੋ, ਚੌਂਕੀਦਾਰਾਂ ਦੀਆਂ, ਰਾਜਿਆਂ ਦੀਆਂ, ਉੱਠਾਂ ਦੀਆਂ, ਸੱਪਾਂ ਦੀਆਂ। ਉਹ ਤਾਰ ਦੇ ਜ਼ਰੀਏ ਉੱਤੋਂ ਸਿਰਦੇ ਸੀ ਉਹ ਪੂਤਲੀ ਨੂੰ, ਉਹ ਤਾਰ 'ਚ ਬੋਲਦੇ ਤਾਂ ਉਹ ਆਪ ਸੀ, ਐਸੇ ਹਿਸਾਬ ਨਾਲ ਬੋਲਦੇ ਹੀ ਜਾਣੀ ਪੂਤਲੀ ਬੋਲਦੀ ਹੈ। ਤਾਰ ਦੇ ਜ਼ਰੀਏ ਉਹਨੂੰ ਨਚਾਉਂਦੇ ਸੀ, ਤਾਰ ਦੇ ਜ਼ਰੀਏ ਉਹਨੂੰ ਚੱਕ ਕੇ ਲੈ ਜਾਂਦੇ ਸੀ, ਹੋਰ ਛੱਡ ਦਿੰਦੇ ਸੀ ਉੱਤੋਂ। ਉਹ ਪੂਤਲੀ ਲੀਰਾਂ ਦੀ ਤਾਰ ਨਾਲ ਅੱਗੇ ਚੱਲਦੀ ਸੀ, ਇਹ ਮਿੱਟੀ ਦੀ ਪੂਤਲੀ ਹੈ, ਇਹ ਅੱਗੇ ਕਾਹਦੇ ਨਾਲ ਚੱਲਦੀ, ਇਹਦੇ ਨਾਲ ਵੀ ਇੱਕ ਤਾਰ, ਜਦੋਂ ਉਹ ਤਾਰ ਟੁੱਟ ਜਾਵੇ ਫਿਰ ਮਿੱਟੀ ਦੀ, ਇਹਦੇ ਲੱਗੀ ਵਾਜੂ ਦੀ ਤਾਰ, ਵਾਜੂ ਦੀ ਤਾਰ ਨਾਲ ਚੱਲਦੀ ਮਿੱਟੀ ਦੀ ਪੂਤਲੀ। ਜੇ ਵਾਜੂ ਖਤਮ ਹੋ ਜਾਵੇ, ਵਾਜੂ ਦੀ ਤਾਰ ਟੁੱਟ ਜਾਵੇ, ਫਿਰ ਇਹ ਮਿੱਟੀ ਦੀ ਹੈ। ਆਹ ਸ਼ਬਦ ਸੁਣੋ, ਬੜਾ ਹੈ ਚਰਜ ਮਿੱਟੀ ਦੇ ਖਲਾਉਣੇ ਦਾ, ਇਹ ਬੋਲਦਾ ਤੂੰ। ਭਗਵਨ ਕੋ ਤੂੰ ਵੀਰ ਦੀਨਾ ਮਨੋ ਬਸਾਰ, ਰਾਮ ਵਗੈਰਾ ਪਿਆਰਿਆਂ ਕਿਸੇ ਨੀ ਲਾਉਣਾ ਪਾਰ। ਕੈਸੇ ਇਸ ਥੂਲੀਏ ਬਣਾਇਆ, ਕਿਸ ਤਰ੍ਹਾਂ ਸੋਚਣੇ ਦੀ ਬਾਤ ਹੈ, ਉੱਤੋਂ ਪੋਚੇ ਨਾਲ ਚਮਕਾਇਆ, ਕਿਸ ਤਰ੍ਹਾਂ ਕਰੇ ਮਕਾਨ ਮਾਤ ਹੈ। ਜਿਹਨੂੰ ਪਤਾ ਨਾ ਇਸ ਦੇ ਬਣਾਉਣੇ ਦਾ, ਉਹ ਚੀਜ਼ਾਂ ਢੋਲਦਾ ਕਿਵੇਂ, ਬੜਾ ਹੈ ਚਰਜ ਮਿੱਟੀ ਦੇ ਖਲਾਉਣੇ ਦਾ, ਇਹ ਬੋਲਦਾ ਕਿਵੇਂ। ਉਹ ਆਸੇ ਪਾਸੇ ਕੱਟੀਏ ਦਵਾਰ, ਹੱਡਾਂ ਦੀ ਰੁਦਰ ਮਾਸ ਪਾ ਦਿੱਤਾ, ਗਿਣਤੀ ਨਾ ਜਾਵੇ ਬੇਸ਼ੁਮਾਰ, ਹੱਡਾਂ ਦੀ ਕੋਹੜਾ ਬਣਾ ਦਿੱਤਾ। ਗੁਰੂ ਬਿਨਾ ਪਤਾ ਲੱਗੇ ਲਾ ਵਜਾਉਣੇ ਦਾ, ਇਸ ਢੋਲਦਾ ਕਿਵੇਂ, ਬੜਾ ਹੈ ਚਰਜ ਮਿੱਟੀ ਦੇ ਖਲਾਉਣੇ ਦਾ, ਇਹ ਬੋਲਦਾ ਕਿਵੇਂ। ਉਹ ਲਾ ਕੇ ਤੇ ਸ਼ਕੀਨੀ ਕਿਵੇਂ ਸੱਜਿਆ, ਫਿਰੇ ਕਿਤੇ ਚੜੇ ਕਾਰ ਤੇ, ਵਾਜੂ ਦੇ ਸਹਾਰੇ ਭੱਜਿਆ, ਫਿਰੇ ਪੂਤਲੀ ਜੋ ਤਾਰ ਤੇ। ਉਹ ਕੈਸਾ ਖਿਆਲ ਕੋਈ ਰੋਜ ਦੇ ਪਰਾਉਣੇ ਦਾ, ਇਹ ਫਿਰੇ ਡੋਲਦਾ ਕਿਵੇਂ, ਬੜਾ ਹੈ ਚਰਜ ਮਿੱਟੀ ਦੇ ਖਲਾਉਣੇ ਦਾ, ਇਹ ਬੋਲਦਾ ਕਿਵੇਂ। ਆਸੇ ਪਾਸੇ ਕੱਢੀਆ ਦਵਾਰ, ਹੱਡਾਂ ਦੀ ਰੁਦਰ ਮਾਸ ਪਾ ਦਿੱਤਾ, ਗਿਣਤੀ ਨਾ ਆਵੇ ਬੇਸ਼ੁਮਾਰ, ਹੱਡਾਂ ਦੀ ਕੋਹੜਾ ਬਣਾ ਦਿੱਤਾ। ਗੁਰੂ ਬਿਨਾ ਪਤਾ ਲੱਗੇ ਲਾ ਵਜਾਉਣੇ ਦਾ, ਇਸ ਢੋਲਦਾ ਕਿਵੇਂ, ਬੜਾ ਹੈ ਚਰਜ ਮਿੱਟੀ ਦੇ ਖਲਾਉਣੇ ਦਾ, ਇਹ ਬੋਲਦਾ ਕਿਵੇਂ। ਉਹ ਫਿਰਦਾ ਫਿਰਦਾ ਇਹ ਪੂਤਲਾ ਮਨਿਆਦ, ਥੋੜੀ ਦਾ ਕਿਸ ਦੇ ਸਹਾਰੇ ਤੇ, ਹੋਵੇ ਪਰ ਕਾਸ਼ ਬਲਮਾ ਦੀ ਜੋੜੀ ਦਾ, ਹੋਏ ਉਤਲੇ ਚਵਾਰੇ ਤੇ। ਇੱਥੇ ਪਰ ਯੋਜਨਾ ਕੀ ਇਹਦੇ ਆਉਣੇ ਦਾ, ਇਹ ਭੇਦ ਖੋਲਦਾ ਕਿਵੇਂ,
ਬੜਾ ਹੈ ਚਾਰੇ ਚ ਮਿੱਟੀ ਦੇ ਖਲਾਉਣੇ ਦਾ ਇਹ ਬੋਲਦਾ ਕਿਵੇਂ ਇਹਦੇ ਵਿੱਚ ਸਾਂਝ ਵੱਜਦੇ ਅਣੋਖੇ ਹੈ ਆਪ ਬੈਠ ਕੇ ਸੁਣੇ ਸੁੰਦਰ ਕੁਪਾਰ ਮੋਤੀਆਂ ਦੇ ਚੋਖੇ ਹੈ ਮੁਰਾਲ ਬਣ ਕੇ ਚੁਣੇ ਹੁੰਦਾ ਨਰਵਾਹ ਹਰ ਵੇਲੇ ਲਾਉਣੇ ਦਾ ਏਡੇ ਸੋਲਦਾ ਕਿਵੇਂ ਬੜਾ ਹੈ ਚਾਰੇ ਚ ਮਿੱਟੀ ਦੇ ਖਲਾਉਣੇ ਦਾ ਇਹ ਬੋਲਦਾ ਕਿਵੇਂ ਉਹ ਦੱਸੀਆਂ ਨਾ ਜਾਣੀ ਇਸ ਦੀਆਂ ਪਵਰਾਂ ਸਰੋਤਾ ਬੜਾ ਰਾਗ ਦਾ ਇੱਥੇ ਬੈਠਾ ਸੁਣ ਲੇ ਵਿਦੇਸੀ ਖਬਰਾਂ ਚੰਚਲ ਦਿਮਾਗ ਦਾ ਇਸ ਨੂੰ ਪਤਾ ਹੈ ਦਾਦੀ ਰਣ ਕੌਣੇ ਦਾ ਮੱਖਣ ਰੋਲਦਾ ਕਿਵੇਂ ਬੜਾ ਹੈ ਚਾਰੇ ਚ ਮਿੱਟੀ ਦੇ ਖਲਾਉਣੇ ਦਾ ਇਹ ਬੋਲਦਾ ਕਿਵੇਂ ਓਏ ਆਉਣ ਜਾਂਦੀ ਆਉਣ ਜਾਣਦੀ ਨਾ ਇਹ ਖਾਂਦਾ ਨਕਸ਼ਣ ਹੈ ਅੜਜੇ ਮਸ਼ੀਨਰੀ ਟੁੱਟ ਜਾਂਦਾ ਕੋਈ ਇਸ ਦਾ ਕਨੈਕਸ਼ਨ ਹੈ ਖੜਜੇ ਮਸ਼ੀਨਰੀ ਫਿਰ ਤੇਰੇ ਕੋਲੇ ਮਸਤਾ ਤਰਾ ਜੁਗਾਉਣੇ ਦਾ ਇਹ ਛੰਦ ਤੋਲਦਾ ਕਿਵੇਂ ਇਹ ਛੰਦ ਤੋਲਦਾ ਕਿਵੇਂ ਬੜਾ ਹੈ ਚਾਰੇ ਚ ਮਿੱਟੀ ਦੇ ਖਲਾਉਣੇ ਦਾ ਇਹ ਬੋਲਦਾ ਕਿਵੇਂ